ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੰਮ੍ਰਿਤਾ ਦਰਸ਼ਨ ਕੌਰ ਸੰਧੂ ਤੁਹਾਡੀ ਸੇਵਾ 'ਚ ਅੱਜ ਫੇਰ ਇੱਕ ਨਵਾਂ ਪ੍ਰੋਗਰਾਮ ਨਵੀਆਂ ਸ਼ਖਸੀਅਤਾਂ ਨੂੰ ਲੈ ਕੇ ਹਾਜ਼ਰ ਹਾਂ। ਇਹ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਇਹ ਇੱਕ ਬਹੁਤ ਹੀ ਸੈਂਸਿਟਿਵ ਪ੍ਰੋਗਰਾਮ ਹੈ, ਕਿਉਂਕਿ ਸਾਨੂੰ ਕਾਫੀ ਜ਼ਿਆਦਾ ਸੁਣਨ ਵਾਲਿਆਂ ਵਿੱਚੋਂ ਕਈਆਂ ਨੇ ਸਾਨੂੰ ਇਸ ਪ੍ਰੋਗਰਾਮ ਨੂੰ ਕਰਨ ਲਈ ਮੈਸੇਜ ਕੀਤੇ ਸਨ। ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਣੇ ਹੀ ਇੰਡੀਆ ਦੇ ਵਿੱਚ ਵੀ ਇੱਕ ਬਹੁਤ ਵੱਡੀ ਘਟਨਾ ਹੋਈ ਹੈ, ਜਿਹੜੀ ਕਿ ਅਸੀਂ ਮਤਲਬ ਕਿ ਸਾਰਿਆਂ ਨੇ ਵੀਡੀਓ ਤੇ ਵੀ ਦੇਖੀ ਹੋਏਗੀ ਔਰ ਸਾਰੇ ਜਾਣਦੇ ਹਾਂ ਕਿ ਇਹ ਰੇਪ ਦਾ ਕੇਸ ਜਿਹੜਾ ਹੋਇਆ ਹੈ ਉਹਦੇ ਬਾਰੇ ਦੇ ਵਿੱਚ ਵੀ ਗੱਲ ਕਰਨ ਵਾਸਤੇ ਸਾਨੂੰ ਸਰੋਤਿਆਂ ਨੇ ਕਿਹਾ ਸੀ। ਅੱਜ ਅਸੀਂ ਇਸੇ ਟੌਪਿਕ ਤੇ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਹਨ ਅਮਰ ਕੌਰ ਸੰਘੇੜਾ ਜੀ, ਜਿਹੜੇ ਕਿ ਸਾਈਕੋਥੈਰੇਪਿਸਟ ਹਨ, ਹਰਜਿੰਦਰ ਕੌਰ ਔਜਲਾ ਜੀ, ਜਿਹੜੇ ਕਿ ਮੈਂਟਲ ਹੈਲਥ ਪ੍ਰੋਫੈਸ਼ਨਲ ਹਨ, ਤੇ ਸਾਡੇ ਨਾਲ ਅੱਜ ਗੁਰਜਿੰਦਰ ਬੇਲਾ ਜੀ ਵੀ ਮੌਜੂਦ ਹਨ, ਜਿਹੜੇ ਕਿ ਡਾਇਰੈਕਟਰ ਆਫ ਫਾਰਮੇਸੀ ਹਨ, ਤੇ ਉਹ ਵੀ ਕੰਟਰੋਲ ਡਰੱਗਸ ਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਦੇਣਗੇ। ਜਿਸ ਤਰ੍ਹਾਂ ਕਿ ਮੈਂ ਮੈਂਸ਼ਨ ਕੀਤਾ ਕਿ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹ ਰੇਪ ਦੇ ਬਾਰੇ 'ਚ ਹੈ। ਰੇਪ ਦੀਆਂ ਵੀ ਕਈ ਕਿਸਮਾਂ ਹੁੰਦੀਆਂ ਹਨ, ਕਈ ਤਰ੍ਹਾਂ ਦੇ ਰੇਪ ਦਾ ਜਿਹੜਾ ਹੈਗਾ ਉਹ ਕਈ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਰੇਪ ਜਿਹੜਾ ਉਹ ਹੋ ਸਕਦਾ ਹੈ। ਅੱਜ ਜਿਹੜਾ ਅਸੀਂ ਵਿਸ਼ੇਸ਼ ਤੌਰ ਤੇ ਅਸੀਂ ਜਿਹਦੇ ਬਾਰੇ ਚਰਚਾ ਕਰਾਂਗੇ ਉਹ ਹੈ ਕਿ ਕਿਸੇ ਨੂੰ ਡਰੱਗ ਕਰਕੇ, ਕਿਸੇ ਨੂੰ ਡਰੱਗ ਦੇ ਕੇ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਰੇਪ ਜਿਹੜਾ ਉਹ ਕਰਨਾ, ਜਿਹਦੇ ਬਾਰੇ ਇੱਕ ਇਨਸਾਨ ਭੁੱਲ ਵੀ ਸਕਦਾ ਹੈ ਕਿ ਉਸਦੇ ਨਾਲ ਰੇਪ ਹੋਇਆ ਹੈ ਜਾਂ ਨਹੀਂ ਹੋਇਆ। ਸੋ ਇਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਜਿਹਨੂੰ ਕਿ ਆਪਾਂ ਡੇਟ ਰੇਪ ਡਰੱਗ ਵੀ ਕਹਿ ਸਕਦੇ ਹਾਂ ਤੇ ਡੇਟ ਰੇਪ ਵੀ ਕਹਿ ਸਕਦੇ ਹਾਂ। ਤੋ ਯੂਕੇ ਦੇ ਵਿੱਚ ਵੀ ਤੇ ਹੋਰ ਵੀ ਦੇਸ਼ਾਂ ਦੇ ਵਿੱਚ ਇਸ ਦੇ ਬਹੁਤ ਸਾਰੇ ਕੇਸ ਅੱਜ ਕੱਲ੍ਹ ਆ ਰਹੇ ਹਨ। ਤੇ ਸਾਡਾ ਮਕਸਦ ਕਿਸੇ ਨੂੰ ਡਰਾਉਣਾ ਜਾਂ ਕਿਸੇ ਨੂੰ ਇਸ ਪ੍ਰੋਗਰਾਮ ਰਾਹੀਂ ਕਿਸੇ ਨੂੰ ਕੋਈ ਵੀ ਹੋਰ ਗਾਈਡ ਅਸੀਂ ਨਹੀਂ ਕਰ ਰਹੇ, ਬਲਕਿ ਸਾਡਾ ਮਕਸਦ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕਾਂ ਦੇ ਵਿੱਚ, ਸਾਡੀ ਕਮਿਊਨਿਟੀ ਦੇ ਵਿੱਚ ਸਾਡੇ ਲੋਕਾਂ ਨੂੰ ਇਹ ਜਾਣਕਾਰੀ ਹੋਵੇ, ਇਹ ਅਵੇਅਰਨੈਸ ਹੋਵੇ, ਕਿਉਂਕਿ ਹਮੇਸ਼ਾ ਤਕਰੀਬਨ 23,000 ਸਟੂਡੈਂਟਸ ਦੇ ਵਿੱਚੋਂ 11% ਸਟੂਡੈਂਟ ਜਿਹੜੇ ਸੀ ਉਹਨਾਂ ਨੇ ਪੁਲਿਸ ਕੋਲ ਇਹ ਵੀ ਰਿਪੋਰਟਾਂ ਦਿੱਤੀਆਂ ਕਿ ਸਾਡੇ ਨਾਲ ਡਰੱਗ ਰੇਪ ਹੋਇਆ ਹੈ। ਸੋ ਇਹ ਬੜੀ ਹੀ ਅੱਜ ਦਾ ਜਿਹੜਾ ਇਹ ਇਸ਼ੂ ਹੈਗਾ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਅਸੀਂ ਸੋਚਿਆ ਕਿ ਅਸੀਂ ਸਾਰੇ ਮਿਲ ਕੇ ਜ਼ਰੂਰ ਇਹਦੇ ਬਾਰੇ ਅਵੇਅਰਨੈਸ ਜਿਹੜੀ ਹੈ ਆਪਣੀ ਕਮਿਊਨਿਟੀ ਲਈ ਲੈ ਕੇ ਆਈਏ। ਸੋ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਹ ਮੌਕੇ ਦੀ ਹੀ ਗੱਲ ਜਿਹੜੀ ਹੈਗੀ ਹੈ ਇਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਮੈਂ ਅੱਜ ਆਪਣੇ ਨਾਲ ਜਿਹੜੇ ਅਮਰ ਸਾਈਕੋਥੈਰੇਪਿਸਟ ਹਨ, ਮੈਂ ਉਹਨਾਂ ਨੂੰ ਵੀ ਕਹੂੰਗੀ ਕਿ ਉਹ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਹਰਜਿੰਦਰ ਜੀ ਤੇ ਗੁਰਜ ਜੀ ਦੇ ਨਾਲ ਮੁਲਾਕਾਤ ਕਰਕੇ ਸਾਨੂੰ ਸਾਰਿਆਂ ਨੂੰ ਦੇ। ਥੈਂਕ ਯੂ ਅਮਰ। Okay, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hello Gurj and hello Harj. Thank you very much for joining us today. So our topic today is very, very sensitive because as it's a very big tragedy, we're hearing more and more about rape cases in the UK and very sadly internationally, as we've just heard about the case in India. Today we want to just have a discussion about it, but raise awareness as well, as rape is something that is for, a man and a female can be affected by it, and sometimes it is discrimination and sometimes other reasons why somebody might be raped. But today in particular we're going to draw a bit of a focus on day drug rape. So there's drugs that are given to young people or adults, and it could be good. Could you explain to us about drugs that affect people when they're being drugged? Yes, hello, thanks for having me on the programme again. It's good to be here. Date rape involves really when medicines are given or chemicals are given. So some of these are chemicals that people have made up at home. Some of these are prescription medicines. This can also include things like alcohol and also recreational drugs as well. So the regular recreational drugs, but there can also be medicines that have come from criminal organizations as well, or things that people buy online. So the source of these chemicals can come from lots of places, but they all chemically they do different things, and we can talk a little bit more about what they do. But the main thing they do is they stop you being able to
stop somebody doing something to you that you don't want done to you. So that includes rape and worse. So date rape is basically that. It carries a prison sentence of 10 years in the UK, as far as I know currently, and that's aside from the rape that may follow, which would carry a separate sentence. So the date rape alone, the spiking of drinks alone, is a 10-year sentence. But the problem is, it's the conviction rate is difficult because of I think we've got to be a little bit careful that people need to get help really quickly with this. And again, I think we're going to talk about this a bit later on as well. So that's kind of the date rape. The drugs, I'm happy to go into some detail now if you want, or we can... Yeah, could you just tell us a little bit about when we say date drugs and we're talking about drinks being spiked, do we include alcohol in this as well? So if we're going out and drinking alcohol, that's completely obviously okay. But if somebody's giving us a drink, so I might not drink, but if I go and say to not my friend, somebody who I don't know, can I buy you a drink? I'll have an orange juice. I don't know if what I'm getting back is an orange juice or if it's a vodka and orange juice. So if I don't drink, I might be affected by the alcohol. So the other thing is, I might say, get me a single whiskey and Coke, but somebody might give me a triple whiskey and Coke. And if I've already had a few drinks, that might be more than I can tolerate. So that alcohol can also be used as a date rape drug in that way. So alcohol shouldn't be excluded from it. It's difficult, obviously more difficult to detect, and people of different sizes and shapes will be affected differently by all these different drugs. So for some people, one drink is enough to make them lose kind of the control that they would normally have. But for some people, it would take a lot more. So alcohol is really important part of this. And alcohol is, we've got to remember, it's the most widely available, legally available source of date rape drug there is. So we shouldn't ignore alcohol. And alcohol normally is part of a mixture with these other drugs as well. It's not normally a date rape drug on its own. There's normally alcohol in the system as well. So Gurjinder, ਜਿੱਥੋਂ ਤੱਕ ਮੈਂ ਜਾਣਦੀ ਹਾਂ ਕਿ ਜਿਸ ਤਰ੍ਹਾਂ ਕਿ ਪੁਲਿਸ ਦੇ ਕੋਲ ਵੀ ਬਹੁਤ ਜ਼ਿਆਦਾ ਮੀਡੀਆ ਨੇ ਰਿਪੋਰਟ ਕੀਤਾ ਹੈ ਕਿ ਯੂਕੇ ਦੇ ਵਿੱਚ ਵੀ ਜਿਹੜੀ ਹੈਗੀ ਆ ਨੰਬਰ ਆਫ ਕੇਸਿਸ ਜਿਹੜੇ ਆ ਔਰਤਾਂ ਦੇ ਆ ਰਹੇ ਆ ਜਿਨ੍ਹਾਂ ਨੂੰ ਕਿ ਇੰਜੈਕਸ਼ਨ ਫੀਲਡ ਇੰਜੈਕਸ਼ਨਸ ਡਰੱਗ ਦੇ ਨਾਲ ਜਿਹੜੇ ਕੀਤੇ ਹੋ ਉਹਨਾਂ ਦੇ ਉਹ ਦਿੱਤੇ ਗਏ ਡੇਟ ਰੇਪ ਦੇ ਵਿੱਚ, ਤੇ ਉਹਨਾਂ ਦੇ ਕੋਲ ਕਾਫੀ ਕੇਸ ਆਏ ਆ ਯੂਕੇ ਦੇ ਵਿੱਚ ਵੀ। ਤੇ ਇਹਦੇ ਇੱਕ ਇਹ ਵੀ ਦੱਸਿਆ ਜਾਂਦਾ ਕਿ ਇਹਦੀ ਕੋਈ ਕਲਰ ਜਾਂ ਟੇਸਟ ਜਾਂ ਸਮੈਲ ਨਹੀਂ ਹੁੰਦਾ, ਤੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਉਹ ਤੁਹਾਡੇ ਡਰਿੰਕ ਦੇ ਵਿੱਚ ਮਿਕਸ ਕੀਤਾ ਗਿਆ। ਸੋ ਕਿਸ ਤਰ੍ਹਾਂ ਇੱਕ ਬੰਦਾ ਇਹ ਦੇਖ ਸਕਦਾ, ਚੈੱਕ ਕਰ ਸਕਦਾ ਕਿ ਉਹਨੂੰ ਇਹ ਡਰੱਗ ਦੇ ਦਿੱਤਾ ਜਾ ਰਿਹਾ ਹੈ? Okay. There's two types of, well, I suppose there's two types of the date rape. One is injecting, so with a needle in the arm. That one, it's going to work very quickly within 2 or 3 minutes, and then someone will be unconscious. That is not common. The more common one is when somebody puts something in your drink. So, and it's normally a powder that normally somebody would put in the drink. It can be a liquid as well, but usually it's a powder. So GHB is normally a liquid. So GHB is very common, and that the GHB is one of the most common ones. It's called GABA, hydroxybutyric acid, gamma hydroxybutyric acid, GHB, and that's a chemical that we make in our brain anyway. But this extra that's a liquid, they pour it in your drink. It's got no color, it's got no smell. It works very quickly, normally within about 10 to 15 minutes. And it comes out of your system very quickly as well. So it makes people feel quite drowsy, sleepy, confused, groggy. It's very difficult to detect it. If somebody's put some of that in my drink, it's going to be very hard for me to see that. So that's the one we have to be really careful of. The other ones are that's a common one. So some people use prescription medicines as well and put that in drinks. So some things like Rohypnol, we might have heard of Rohypnol before. So Rohypnol is, alongside other drugs, is a benzodiazepine. So some people, it's normally used for anxiety, for depression, for things like that, for stress. But sometimes people put that into drinks. Rohypnol, we can spot that because if somebody's drinking a light drink and there's Rohypnol in there, the drink might go a light blue color. So if you're drinking a drink and it's normally white or yellow or light green, and it's suddenly a blue color, then something might be wrong.
So somebody might have messed with your drink really. And also the taste. So some of these like Rohypnol, that's got a taste, so the drink might taste a bit salty or a bit bitter, so the taste is different as well. So we have to be really careful when we're drinking a drink, especially if we haven't covered it, or if we've gone to the toilet and then come back and we've left our drink there. We have to be really careful with that. Normally the safest way to drink is with somebody else that you trust. So if you do have to go to the toilet, then they're watching your drink and you're watching their drink. Or if you've got a bottle, if it's a bottle of beer or alcohol pop, you kind of keep your thumb over the top, and that way that nothing can go in. You can buy stoppers that go on top of your drinks that stop anything from going in your drink. It's not very common. I don't see them very much, but it's a good way of keeping yourself safe. And the other things that people use, sleeping tablets, is very common. So people use the sleeping tablets, but they take longer to work. So they take maybe like up to an hour to start working. So they're not very commonly used because predators don't want to wait for an hour. It's a long time to wait. So all sorts of different things are used. Ketamine it's an anesthetic agent. It's used for horses as well. It's used as a horse tranquilizer, but it's used for humans as well. It's a pain-killing anesthetic. It's used when we're doing big surgery where people have got broken legs and things. So it can be very dangerous, ketamine. So that one separates any pain as well. So you don't know what's happening to you, and it's anesthetic, and but you can taste it. So if you're drinking a stronger drink, if somebody's drinking a strong drink, then ketamine in there, you might be able to hide the taste. But normally you can taste ketamine. It should normally be something you can taste, unless if you've already had 5 or 6 drinks, then you might not realize the taste. That's the thing. So we have to be careful. The more we drink alcohol in a normal way, the less careful and the less taste, the less things we're going to be able to detect. So we have to be careful of that. And obviously these things can affect your decision making too. Thanks, Gurj. Can I just ask, if somebody is already taking medication, so does that mean that this would have a contraindication and there could be side effects that we aren't aware of until it's too late? Yes. So if somebody's already taking medicines that are sedative, whether it's painkillers for another problem, then the doses can work together to make it worse. In some cases, so with ketamine, we've got to be really careful with overdose. It can stop you breathing. So there are so some date rape drugs, if the wrong dose is used, if the purity is higher than they're expecting, then it can kill people too. So these are dangerous drugs. They're not safe. None of these are safe things. These are all controlled substances that are regulated in the UK law. So they shouldn't be used. They shouldn't be used where they're not prescribed. And none of this is prescribed medicine. But if you're already unwell, if you're already taking medicine for things, then it can be a contraindication. Absolutely. ਹਾਂਜੀ ਹਰਜਿੰਦਰ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਪਲੀਜ਼ ਇੱਕ ਗੱਲ ਕਿ ਪੁਲਿਸ ਦੇ ਜਿਹੜੇ ਇੰਗਲੈਂਡ ਤੇ ਵੇਲਸ ਦੇ ਵਿੱਚ ਪੁਲਿਸ ਕਹਿੰਦੇ ਕਿ ਐਵਰੀ ਮਤਲਬ ਕਿ ਮੰਥ ਜਾਂ ਜਿਸ ਤਰ੍ਹਾਂ ਹੈ ਨਾ 600 ਦੇ ਕਰੀਬ ਉਹਨਾਂ ਕੋਲ ਕੇਸ ਜਿਹੜੇ ਆਉਂਦੇ ਆ ਕਿ ਜਿਹੜੇ ਕਿ ਮੇਨਲੀ ਵੂਮਨ ਹੁੰਦੀਆਂ ਕਿ ਉਹਨਾਂ ਨੂੰ ਜਿਹੜਾ ਹੈਗਾ ਡੇਟ ਰੇਪ ਜਾਂ ਸਪਾਈਕਿੰਗ ਜਿੱਦਾਂ ਹੈ ਨਾ ਜਿੱਦਾਂ ਆਪਾਂ ਕਹਿੰਦੇ ਆ ਉਹ ਕੀਤਾ ਜਾਂਦਾ ਆ। ਸੋ ਅੱਜ ਅਸੀਂ ਇਸ ਬਾਰੇ ਇਹ ਜਾਣਨਾ ਚਾਹੁੰਦੇ ਕਿ ਵੈਸੇ ਤਾਂ ਜਿਹੜਾ ਰੇਪ ਹੈ ਉਹ ਕਿਸੇ ਵੀ ਏਜ ਦੇ ਵਿੱਚ ਕਿਸੇ ਵੀ ਮਤਲਬ ਕਿ ਵਰਗ ਨੂੰ ਕਿਸੇ ਵੀ ਮੇਲ ਫੀਮੇਲ ਜਾਂ ਸਮਝੋ ਯੰਗ ਬੱਚੇ ਜਾਂ ਕਿਸੇ ਨਾਲ ਵੀ ਹੋ ਸਕਦਾ ਹੈ। ਪਰ ਇਹ ਜਿਹੜੀ ਸਪੈਸ਼ਲ ਗੱਲ ਆਪਾਂ ਅੱਜ ਕਰ ਰਹੇ ਹਾਂ ਉਹ ਡੇਟ ਰੇਪ ਦੇ ਬਾਰੇ 'ਚ ਜਿਹੜਾ ਡਰੱਗ ਕਰਕੇ ਕੀਤਾ ਜਾਂਦਾ ਉਹਦੇ ਬਾਰੇ 'ਚ ਕਰ ਰਹੇ ਹਾਂ। ਅਤੇ ਮੈਂ ਚਾਹੂੰਗੀ ਕਿ ਤੁਸੀਂ ਇਹਨੂੰ ਥੋੜ੍ਹਾ ਡਿਟੇਲ ਦੇ ਵਿੱਚ ਸਾਡੇ ਜਾਣਕਾਰੀ ਦਿਓ ਪਲੀਜ਼। ਹਾਂਜੀ, ਆਈ ਥਿੰਕ ਸਾਰੇ ਕੋਚਸ ਹੁੰਦਾ ਆ। ਮੈਂ ਅੱਗੇ ਵੀ ਕਹਿ ਚੁੱਕਿਆ, ਆਪਾਂ ਇਹ ਨਹੀਂ ਕਹਿ ਸਕਦੇ ਇੱਕ ਕੋਚਸ ਹੁੰਦਾ ਜਾਂ ਇੱਕ ਜਾਣਾ ਪ੍ਰੈਡੀਟਰ ਹੈ, ਇੱਕ ਜਾਣਾ ਕਰਦਾ ਆ, ਜਾਂ ਇੱਕ ਰੇਸ ਕਰਦੀ ਆ, ਜਾਂ ਇੱਕ ਰਿਲੀਜਨ ਕਰਦਾ ਆ। ਇਹ ਪ੍ਰੈਡੀਟਰਸ ਜਿਹੜੇ ਜਿੱਥੇ ਵੀ ਲੁਕ ਸਕਦੇ ਆ, ਜਿੱਥੇ ਵੀ ਇਹਨਾਂ ਨੂੰ ਲੁਕਣ ਨੂੰ ਥਾਂ ਮਿਲ ਜਾਂਦਾ ਉੱਥੇ ਪਹੁੰਚ ਜਾਂਦੇ ਆ। ਐਂਡ ਇਟਸ ਨੋਟ ਆਲਵੇਜ਼ ਕਲੱਬ। ਜੇ ਗਲੋਬਲ ਡੇਟਾ ਦੇਖੇ ਕਈ ਵਾਰੀ ਇੱਦਾਂ ਦੀ ਵੀ ਕੰਟਰੀਜ਼ ਹੈਗੀਆਂ, ਮੈਂ ਕਹਿਣਾ ਨਹੀਂ ਚਾਹੁੰਦੀ, ਜਿੱਥੇ ਰੈਸਟੋਰੈਂਟ ਦੇ ਵਿੱਚ ਵੀ ਇਹ ਲੋਕੀ ਡਰੱਗਸ ਦਿੰਦੇ ਆ, ਹੈ ਨਾ। ਕੋਈ ਕੰਟਰੀ ਜਿੱਥੇ ਥੋੜ੍ਹਾ ਕੰਟਰੋਲ ਆ, ਸੋ ਤੁਸੀਂ ਭਾਵੇਂ ਰੈਸਟੋਰੈਂਟ ਜਾਂ ਜ਼ਰੂਰੀ ਨਹੀਂ ਨਾਈਟ ਕਲੱਬ ਵੀ, ਹੈ ਨਾ। ਐਂਡ ਸਟੈਟਿਸਟਿਕ ਸ਼ੋ ਕਰਦੇ ਪਏ ਜ਼ਿਆਦਾ ਤੋਂ ਜ਼ਿਆਦਾ ਲੋਕੀ ਜਾਣਦੇ ਆ, ਬਟ ਦ ਕੁਆਇਟ ਕਲੋਜ਼ ਕੋ ਕਰਕੇ
because dry rape ਦੇ ਨਾਲ ਕਿਸੇ ਨੂੰ ਪਤਾ ਨਹੀਂ ਲੱਗਦਾ ਕਈ ਵਾਰੀ, so ladies shame ਜ਼ਿਆਦਾ ਕਰਕੇ ladies, but it could be men, it could be gay community, you know, but ਜ਼ਿਆਦਾ ਕਰਕੇ ladies ਦੇ ਨਾਲ ਹੁੰਦਾ ਹੈ ਇਹ statistically, ਹੈ ਨਾ, we know, but ਜਿਹੜੇ report ਨਹੀਂ ਕਰਦੇ, that's the problem, and report ਜਿਹੜਾ ਨਹੀਂ ਕਰਦੇ ਉਹ ਵੀ ਆਪਾਂ ਨੂੰ ਸਮਝਣਾ ਚਾਹੀਦਾ, but it's okay, you know, ਆਪਾਂ ਜੇ victim centered ਹੋਣਾ ਹੈ ਨਾ, victim ਦੇ ਖਿਲਾਫ ਨਾ, ਕਈ ਲੋਕੀ ਨਹੀਂ ਕਰਨਾ ਚਾਹੁੰਦੇ, ਕਈ ਲੋਕੀ ਨਹੀਂ ਪੁਲਿਸ ਨੂੰ ਜਾਣਾ ਚਾਹੁੰਦੇ, that is their choice, ਨਾ ਕਰਕੇ ਕੌਣ 2-3 ਸਾਲ wait ਕਰੇ court case ਲਈ ਕਰਕੇ, ਇੰਨੀ waiting list ਹੈ, it's a long, you know, and ਪਤਾ ਨਹੀਂ ਹੁੰਦਾ ਕੌਣ, ਕਈ ਲੋਕੀ ਡਰਦੇ ਆ ਵੀ ਕਿਹਦੇ ਨਾਲ, you know, ਕਈ ਵਾਰੀ ਜਿਹੜੇ strangers ਹੁੰਦੇ ਪਤਾ ਨਹੀਂ ਹੁੰਦਾ ਵੀ ਉਹ ਕੌਣ ਆ, ਸਾਡੇ ਮਗਰ ਵੀ ਆਊਗਾ ਅੱਗੇ ਜੇ ਰਿਪੋਰਟ ਕੀਤੀ, ਸੋ ਉਹਦੇ ਕਰਕੇ I think reporting number ਥੋੜੇ ਆ, but stranger rape ਜਿਹੜਾ ਹੁੰਦਾ ਆ, ਜਿਹੜਾ ਲੋਕੀ ਜਾਣਦੇ ਨਹੀਂ ਕਿਸੇ ਨੂੰ, ਹੈ ਨਾ, ਉਹ ਜ਼ਿਆਦਾ ਰਿਪੋਰਟ ਹੁੰਦਾ ਆ instead of ਜਿਹੜੇ ਜਾਣਦੇ ਆ already, ਜਿੱਦਾਂ ਫੈਮਿਲੀ ਦੇ ਵਿੱਚ ਕੋਈ ਹੋਵੇ ਜਾਂ ਪਾਰਟਨਰ ਨੇ ਕੀਤਾ ਹੋਵੇ, ਜਿਹੜੇ ਨਹੀਂ ਜਾਣਦੇ ਉਹ ਜ਼ਿਆਦਾ ਰਿਪੋਰਟ ਬਾਕੀਆਂ ਨਾਲੋਂ ਜ਼ਿਆਦਾ ਹੁੰਦੀ, ਪਰ ਫੇਰ ਵੀ ਥੋੜੀ ਹੁੰਦੀ ਆ ਜਾਣੀ, ਹੈ ਨਾ, ਐਂਡ ਉਹਦੇ ਕਈ ਬੈਰੀਅਰਸ ਇਹ ਹੁੰਦੇ ਆ ਵੀ ਜੇ ਡਿਸਕਲੋਜ਼ ਕੀਤਾ ਕੀ ਹੋਣਾ, 2-3 ਸਾਲ ਲੱਗਣੇ ਆ, ਪ੍ਰੂਫ ਕਿੱਥੇ ਮਿਲੂਗਾ, ਸੋ ਉਹਦੇ ਬਾਰੇ ਆਪਾਂ ਗੱਲ ਕਰੂੰਗੇ ਪ੍ਰੂਫ ਬਾਰੇ, ਪਰ ਇਹ ਕਾਫੀ ਸਟੈਰੀਓਟਾਈਪਸ ਹੁੰਦੇ ਪਏ, ਜੇ ਕਿਸੇ ਨੇ ਪੀਤੀ ਹੁੰਦੀ ਫॉर ਐਗਜ਼ਾਮਪਲ, ਯੂ ਨੋ, ਤਾਂ you know, stigma culture ਦੇ ਵਿੱਚ ਆ ਪੇ well ਪੀਣੀ ਨਹੀਂ ਚਾਹੀਦੀ ਸੀਗੀ, you know, ਬਾਹਰ ਕਿਉਂ ਗਏ, ਏਦਾਂ ਦੇ sort of stereotypes ਹੁੰਦੇ ਆ, ਤਾਂ ਉਹਦੇ ਨਾਲ ਫਿਰ victim ਹੋਰ ਡਰਦੇ ਆ ਵੀ ਅਸੀਂ ਰਿਪੋਰਟ ਕਿੱਦਾਂ ਕਰੀਏ, you know, ਸਾਨੂੰ blame ਆ ਜਾਣਾ, you know, ਸਾਡੇ ਉੱਤੇ blame ਆਉਣਾ ਵੀ ਤੁਸੀਂ ਕਿਉਂ ਏਦਾਂ ਕੀਤੀ, ਅਜੇ ਵੀ victim blaming ਬਹੁਤ ਹੁੰਦੀ ਹੈ, ਜਦੋਂ ਕੋਰਟ ਦੇ ਵਿੱਚ ਜਾਂਦੇ ਆ ਕਈ ਜੂਰੀ ਸਮਝਦੇ ਨਹੀਂ, ਹੈ ਨਾ, ਵੀ ਕੰਸੈਂਟ ਜਿਹੜਾ ਦੇਣਾ yes ਕਹਿਣੀ, ਸੈਕਸ ਨੂੰ ਯੈਸ ਕਹਿਣੀ, ਉਹਦੇ ਲਈ ਕਪੈਸਿਟੀ ਚਾਹੀਦੀ ਹੈ, ਜਿੱਦਾਂ ਆਪਣੇ ਦਿਮਾਗ ਦੇ ਵਿੱਚ ਸਹੀ ਹੋਣਾ ਚਾਹੀਦਾ ਹੈ ਵੀ ਯੈਸ ਦਿਸ ਇਜ਼ ਓਕੇ, ਨੋ, ਤਾਂ ਕਈ ਲੋਕ ਜਦੋਂ ਪੀ ਲੈਂਦੇ ਆ ਜਾਂ ਡਰੱਗਸ ਦਿੱਤੇ ਹੁੰਦੇ ਆ ਇਨ ਅ ਡਾਈਟ ਰਾਈਟ ਸਿਚੁਏਸ਼ਨ, ਉਹ ਯੈਸ ਜਾਂ ਨੋ ਕਹਿ ਹੀ ਨਹੀਂ ਸਕਦੇ, ਹੈ ਨਾ, ਵੈਰੀ ਹਾਰਡ ਕਰਕੇ ਉਹਨਾਂ ਕੋਲ ਕਪੈਸਿਟੀ ਨਹੀਂ ਹੁੰਦੀ, ਹੈ ਨਾ, ਜਾਂ ਥੋੜੀ ਕਪੈਸਿਟੀ ਹੁੰਦੀ. So here, Harj, I just wanted to say, you know, just question you on what you're saying there. So when somebody has obviously taken a drug, they're not aware of it, they've been drugged, right? So then obviously they're going to be feeling some sort of sedation now, so muscles relaxing, memory loss, all of these type of things. So when you're saying, you know, sex should be consensual, at this stage, obviously the person hasn't got control over their senses, and then that means it's not consensual. How long does it take for a drug to really like kick in, Gurj? In some of these cases within 15 minutes, so very quick. So I think it's really important people need to recognize the signs of being drugged, because it won't kick in immediately, but it will kick in quite quickly. So they might have a few minutes where they don't feel quite right, and there you might be able to do something. So if you feel drunk but you haven't drunk any alcohol, or you've only had one drink, which isn't much for a lot of people, but if you feel a lot more drunk than you should be for how much you've had, that's a red flag. If you are feeling, you know, dizzy but don't, I mean, if you feel dizzy or nauseous, that could be lots of different things. You might have had a bad meal or something, but we've got to think about all the things, these things added together. You know, we've got to be careful thinking about that time, and if our drinks taste funny, then we should not drink it. If there's things we need to do to protect ourselves. So if you shouldn't drink anything that tastes or looks strange, you shouldn't drink large quantities of alcohol around strangers. That you should always drink with a buddy system. So always have a friend where you look out for each other, someone you trust. Never leave your drink unattended, or take it with you. A lot of people take their drinks to the bathroom. I mean, it's safe. I wouldn't leave my beer in a bar. I'd take it with me if I need to go somewhere. And not accepting drinks from strangers if you haven't seen maybe the barman kind of pour it or come directly. So where you can, like, it's safer if you can pour your own drink, and try not to leave with strangers if you've been drinking. So there's a few things we need to be really careful to protect ourselves, really. There are, I didn't mention earlier, there's strips you can buy that you can keep with you. They're called I think they're called Drink Safe, and they sell these strips, and you can just keep them with you, and you dip it in your drink. If you've got doubt about your drink, you don't need to dip it in all your drinks,
But if you've got a little bit of doubt about your drink, it will test for most of the substances that we've talked about today, and it will just say safe or unsafe. So those are available on the internet. You can buy them. It might be might be about 50p a strip, but if for what it can do, I think they're a really useful tool to have, especially if you've got doubt. But people shouldn't feel pressure to drink something just because somebody's given them a drink, especially if you're not sure what's in it. But yeah, some of these drugs act quickly. They go out your system quickly. Most of these drugs, within 72 hours, there'll be no trace in your system of them. So, of course, as Harj said, we've got to think about victim-centered. And if people didn't feel comfortable to go and get tested and go to the police straight away, that's completely fine. But it's useful to know that, if somebody wakes up the next day or comes around and they know something happened, it's important that they've got to be really careful. Don't shower, don't bath. You need to go and get tested as quickly as you can. Keep the evidence there so they can do the blood tests and detect for these chemicals. Because once they're out, it's going to be really difficult to secure. It's going to be much more difficult to secure a conviction if there's less evidence. So we've got to be really careful about that. So it's just those things are quite important, but we've got to be, it's not just about that. We've got to think about how somebody's going to be feeling afterwards, and they may not be ready to go. So even if it's been after 3 days or after 2 or 3 days or even a week later, they should still make the complaint. They shouldn't not complain. They still should raise the complaint, but it just might be more difficult because there'll be a little bit less evidence. हाँ जी, हरजिंदर, मैं ਤੁਹਾਨੂੰ ਪੁੱਛਣਾ ਚਾਹੂੰਗੀ ਕਿ ਜਿਸ ਤਰ੍ਹਾਂ ਤੁਸੀਂ ਪ੍ਰਸਕ੍ਰਾਈਬ ਵੀ ਕਰਦੇ ਆ ਡਰੱਗ ਜਿਹੜਾ ਹੈਗਾ ਆ, ਤੇ ਕਿਹੜੇ ਜਿਹੜੇ ਸਪੌਟ ਹੈਗੇ ਆ ਜਿਹਦੇ ਵਿੱਚ ਜਿਹੜਾ ਜ਼ਿਆਦਾ ਇਸ ਤਰ੍ਹਾਂ ਦਾ ਚਾਂਸ ਹੁੰਦਾ ਹੈ ਕਿ ਜਿਹਦੇ ਵਿੱਚ ਤੁਹਾਨੂੰ ਡਰੱਗ ਦੇ ਕੇ ਰੇਪ ਕੀਤਾ ਜਾ ਸਕਦਾ? ਕਿਹੜੀਆਂ ਸਿਚੁਏਸ਼ਨਸ ਹੋ ਸਕਦੀਆਂ ਤੇ ਕਿਹੜੇ ਚੀਜ਼ਾਂ ਜਿਹਦੇ ਥਰੂ ਆਪਾਂ ਅਵੋਇਡ ਕਰ ਸਕਦੇ ਹਾਂ ਉਹਨਾਂ ਨੂੰ, ਜਾਂ ਮੋਰ ਕੇਅਰਫੁਲ ਹੋ ਸਕਦੇ ਹਾਂ? ਕਿਹੜੇ ਸਪੌਟ ਹੁੰਦੇ ਆ ਉਹ? So ज़्यादा करके नाइट क्लब्स ਹੁੰਦੇ ਆ, ਹੈ ਨਾ, ਕਰਕੇ ਲੇਟ ਨਾਈਟ ਵੈਨਿਊ ਜਿਹੜੇ ਖੁੱਲੇ ਆ, which is a problem, ਕਰਕੇ ਜਿਹੜੇ ਲਾਇਸੈਂਸ ਆ ਉਹਨਾਂ ਨੂੰ ਵੀ ਉਹਨਾਂ ਦੀ ਵੀ ਡਿਊਟੀ, ਹੈਲਥ ਐਂਡ ਸੇਫਟੀ ਡਿਊਟੀ, ਉਹਨਾਂ ਨੂੰ ਵੀ ਚੈੱਕ ਕਰਨਾ ਚਾਹੀਦਾ। ਆਈ ਥਿੰਕ ਜਿੱਦਾਂ ਗਰਜ ਕਹਿ ਰਹੇ ਸੀ ਵੀ ਇਹਦਾ ਸਟਿਕਸ ਲੈ ਕੇ ਚੈੱਕ ਕਰ ਸਕਦੇ ਆ। they could easily do that in night clubs, ਕਰਕੇ ਜਦੋਂ ਵਿਕਟਿਮ ਨੂੰ ਇੱਕ ਵਾਰੀ ਡਰੱਗ ਦੇਤਾ, ਉਹਨਾਂ ਦੀ the process starts very quickly, so they may not be able to check their drink, or it might be too late. So I think licensing companies need to be stricter about this, because it is common. And ਜਿਹੜੇ ਪੱਬਾਂ ਨੂੰ licenses ਦਿੰਦੇ ਆ ਜਾਂ night clubs, but ਜ਼ਰੂਰੀ ਨਹੀਂ ਉੱਥੇ ਹੀ ਹੁੰਦਾ। ਜਿਹੜੇ ਲੋਕੀ ਕਈ ਵਾਰੀ ਜਾਣਦੇ ਵੀ ਹੁੰਦੇ, ਜਾਂ because ਚੇਤਾ ਨਹੀਂ ਰਹਿੰਦਾ ਉਹਨਾਂ ਦੀ ਮੇਨ ਜਿਹੜੇ predators ਆ, ਉਹ ਮੈਂ ਨਹੀਂ ਚਾਹੁੰਦੇ ਵੀ ਜਿਹੜੇ ਫੈਕਟਸ ਹੁੰਦੇ ਆ ਉਹਨਾਂ ਨੂੰ ਚੇਤਾ ਨਾ ਰਹੀਏ ਵੀ ਅਸੀਂ ਕੌਣ ਆ ਜਾਂ ਅਸੀਂ ਕੀ ਕੀਤਾ, ਉਹ ਚਾਹੁੰਦੇ ਹੁੰਦੇ ਵੀ ਭੁੱਲ ਜਾਈਏ, ਹੈ ਨਾ। ਕਰਦੇ ਦਿਲ ਨੂੰ ਵੀ ਹੋ ਸਕਦੀ ਆ ਏਦਾਂ ਦੇ। ਕਈ ਵਾਰੀ ਰਿਪੋਰਟ ਬੈਕ ਕੀਤੇ ਸੀਗੇ ਫਰੋਮ ਜਿੱਦਾਂ ਜਿਹੜੇ 1000 ਕ੍ਰਾਈਮਸ ਨੂੰ ਦੇਖਿਆ ਸੀ, ਪਰ ਫਿਰ ਵੀ ਮੈਂ ਕਹੂੰਗੀ ਥੋੜੇ ਆ, ਪਰਟੀਕੁਲਰਲੀ ਜਿਹੜੇ ਆਪਣੇ ਕੋਚਸ ਆ, ਸਾਊਥ ਏਸ਼ੀਅਨ ਕੋਚਸ ਵਿੱਚ, ਉਹ ਜ਼ਿਆਦਾ ਅੰਡਰ ਰਿਪੋਰਟਿੰਗ ਹੋ ਰਹੀ ਆ। ਸੋ ਇਹ ਟ੍ਰੈਂਡਸ ਕਈ ਵਾਰੀ ਪਤਾ ਨਹੀਂ ਹੁੰਦਾ, ਹੈ ਨਾ। and ਜੇ ਫੋਰਮਲੀ ਰਿਪੋਰਟ ਨਾ ਹੋਈ ਪੁਲਿਸ ਨੂੰ, ਫਿਰ ਪਤਾ ਵੀ ਨਹੀਂ ਆਪਾਂ ਕਿੱਥੇ ਥਾਂ, ਤਾਂ ਫਿਰ ਉਹਨਾਂ ਨੂੰ ਜ਼ਿਆਦਾ ਔਖਾ ਹੁੰਦਾ ਪਤਾ ਕਰਨ ਵੀ ਕੌਣ ਕਰ ਰਿਹਾ, ਕਿਉਂਕਿ ਪ੍ਰੈਡੇਟਰਸ ਇੱਕ ਥਾਂ ਹੀ ਨਹੀਂ ਰਹਿੰਦੇ। ਮੇਰਾ ਖਿਆਲ ਜਦੋਂ ਇੱਕ ਦੋ ਥਾਂ ਐਗਜ਼ੌਸਟ ਕਰ ਦਿੰਦੇ ਆ ਜਾਂ ਫੜ ਵੀ ਹੋ ਜਾਂਦੇ ਥੋੜਾ ਬਹੁਤ, ਜਾਂ ਲੋਕੀ ਸਸਪੀਸ਼ੀਅਸ ਹੋ ਜਾਂਦੇ, ਫਿਰ ਮੂਵਮੈਂਟ ਕਰਨ ਲੱਗ ਪੈਂਦੇ ਆ ਹੋਰ ਜਗ੍ਹਾ 'ਚ। So I don't think ਇੰਨਾ predictable ਆਪਾਂ ਹੋ ਸਕਦੇ ਆ ਵੀ ਕਿੱਥੇ ਹੁੰਦੇ, but ਜ਼ਿਆਦਾ ਕਰਕੇ ਜਦੋਂ ਬਾਹਰ ਜਾਂਦੇ, maybe some night time venues, ਉਦੋਂ careful ਹੋਣਾ ਚਾਹੀਦਾ। and I think Gurj ਨੇ already ਦੱਸਤਾ ਵੀ ਕਿੱਦਾਂ careful ਹੋਣਾ ਚਾਹੀਦਾ ਹੈ। ਪਰ ਇੱਕ ਬਹੁਤ quick ਚੀਜ਼ ਆ ਜਿਹੜੀ ਤੁਹਾਡੀ victims ਦੀ memory ਰਹਿੰਦੀ ਨਹੀਂ। so ਇੱਕ question ਹੈ, ਜੇ ਪੁਲਿਸ ਕੋ ਜਾਵੇ ਜਾਂ ਕਿਤੇ ਰਿਪੋਰਟ ਵੀ ਕਰੇ, ਤਾਂ ਉਹ ਪੁੱਛਦੇ ਹੁੰਦੇ ਆ ਤੁਹਾਡਾ ਰੇਪ ਹੋਇਆ, and I think that's a wrong question. ਇਹ ਗਲਤ ਸਵਾਲ ਆ, ਕਰਕੇ ਕਈ ਲੇਡੀਜ਼ ਨੂੰ ਉਹਨਾਂ ਨੂੰ ਚੇਤਾ ਨਹੀਂ ਹੁੰਦਾ, ਸੋ ਉਹ ਕਹਿ ਨਹੀਂ ਸਕਦੇ ਹੋਇਆ ਕਿ ਨਹੀਂ, so that question's quite loaded. ਦੂਜੀ ਗੱਲ ਆ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ, I think ਜਿਹੜਾ ਉਹ ਮੈਂ ਤੁਹਾਨੂੰ ਦੱਸਦੀ ਸੀਗੀ ਇਸ ਵਾਰ ਦੇ sexual assault reporting center, ਉਹ ਆਪਾਂ ਗੂਗਲ ਵੀ ਕਰ ਸਕਦੇ ਨੇ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿੱਥੇ ਆ। the sexual assault referral center SARC, ਉਹ ਬਹੁਤ ਜ਼ਰੂਰੀ ਹੈ। ਜੇ ਤੁਸੀਂ ਰਿਪੋਰਟ ਅੱਜ ਵੀ ਨਹੀਂ ਕਰਨਾ ਚਾਹੁੰਦੇ, ਤੁਸੀਂ ਅਜੇ ਸ਼ੋਰ ਨਹੀਂ ਜਾਂ ਕੀ ਹੋਇਆ, ਕਹਿੰਦੇ ਸੀ ਉਹ 12 ਘੰਟਿਆਂ ਦੇ ਵਿੱਚ ਜਾਂ 6 ਘੰਟੇ, ਕਈ ਵਾਰੀ different drugs ਉੱਤੇ ਡਿਪੈਂਡ ਹੁੰਦਾ, ਉਹ ਸੈਂਪਲ ਲੈ ਸਕਦੇ ਆ ਤੁਹਾਡੇ ਯੂਰਿਨ ਦੇ, ਬਲੱਡ ਟੈਸਟ ਕਰ ਸਕਦੇ ਆ ਵੀ ਜੇ ਡੈਟ ਨਹੀਂ ਦਿੱਤਾ ਆ ਕਿ ਨਹੀਂ।
ਐਂਡ ਆਲਸੋ ਉਹ ਜਿਹੜੇ ਤੁਹਾਡੇ ਜਿੱਦਾਂ ਜੇ ਕੋਈ ਇੰਜਰੀਜ਼ ਹੋਵੇ ਜਾਂ ਕੋਈ ਟੈਸਟ ਕਰਨੇ ਹੋਵੇ ਕਰਕੇ ਮੋਰਨਿੰਗ ਆਫਟਰ ਪਿਲ ਵੀ ਜ਼ਰੂਰੀ ਆ ਕਈ ਲੋਕਾਂ ਨੂੰ ਜਿੱਦਾਂ ਅਨਪ੍ਰੋਟੈਕਟਿਡ ਸੈਕਸ ਬਿਨਾਂ ਕੋਈ ਵੀ condoms or whatever ਇੱਦਾਂ ਰੇਪ ਹੁੰਦਾ ਆ ਸੋ ਉਹਦੇ ਲਈ ਵੀ ਮੋਰਨਿੰਗ ਆਫਟਰ ਪਿਲ ਉਹ ਫਾਰਮਾਸੀਜ਼ ਵੀ ਕਰਦੀਆਂ ਉੱਥੇ ਵੀ ਸਾਕਸ ਨੂੰ ਵੀ ਪਤਾ ਹੁੰਦਾ ਆ ਬਿਕਾਜ਼ ladies pregnant ਨਹੀਂ ਹੋਣਾ ਚਾਹੁੰਦੀਆਂ but obviously ਉਹਨਾਂ ਨੇ force ਕੀਤਾ because it's not consensual ਹੋ ਸਕਦੀ ਆ ਸੋ ਉਹਦੇ ਲਈ ਵੀ ਜੇ ਕੋਈ disease ਜੇ unprotected ਸੀ disease ਹੋਵੇ ਤਾਂ ਉਹ ਵੀ ਚੈੱਕ ਕਰ ਸਕਦੇ ਆ you know ਤਾਂ ਜਿਹੜੀ evidence ਆ ਜਿੱਦਾਂ ਸੈਂਪਲਸ ਲੈ ਕੇ ਉਹ ਕਈ ਸਾਲ ਰੱਖ ਵੀ ਸਕਦੇ ਜੇ ਲੇਡੀਜ਼ ਹੁਣ ਨਹੀਂ ਰਿਪੋਰਟ ਕਰਨਾ ਚਾਹੁੰਦੀ ਹੈ ਜਾਂ 2 ਸਾਲਾਂ ਨੂੰ ਰਿਪੋਰਟ ਕਰਨਾ ਚਾਹੁੰਦੀ ਉਹਦੇ ਨਾਲ ਔਖਾ ਹੋ ਜਾਂਦਾ as Gurj was saying ਫਿਰ ਪ੍ਰੂਵ ਕਰਨਾ ਔਖਾ ਹੋ ਜਾਂਦਾ ਉੱਦਾਂ ਵੀ ਜੇ ਕਲੀਅਰ ਕੱਟ ਕੇਸ ਹੋਵੇ ਫਿਰ ਵੀ 2-3 ਸਾਲ ਲੱਗਦੇ ਕੋਰਸ ਥਰੂ ਜਾਣ ਨੂੰ ਹੈ ਨਾ ਬਹੁਤ ਟਰੋਮਾ ਆ ਲੇਡੀਜ਼ ਉੱਤੇ ਬਹੁਤ ਪ੍ਰੈਸ਼ਰ ਆ ਪੇ ਰਿਪੋਰਟ ਕਰਕੇ ਫਿਰ ਇੰਨੇ ਸਾਲ ਵੇਟ ਕਰਨੀ ਪੇ ਕੋਈ ਜਸਟਿਸ ਮਿਲੇ ਸੋ ਪ੍ਰੀਵੈਂਸ਼ਨ ਇਜ਼ ਦ ਕੀ ਰੀਅਲੀ ਜੋ ਆਪਾਂ ਗੱਲ ਕਰ ਚੁੱਕੇ ਆ ਬਿਕਾਜ਼ ਬਾਅਦ ਦੇ ਵਿੱਚ ਬਹੁਤ ਔਖਾ ਆ ਬਟ ਜ਼ਰੂਰ ਆਈ ਥਿੰਕ ਜੇ ਪੁਲਿਸ ਨੂੰ ਨਹੀਂ ਵੀ ਦੱਸਣਾ ਤਾਂ ਸਾਕਸ ਜਿਹੜੇ ਯੂਨਿਟਸ ਬਣੇ ਆ ਉਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿੱਥੇ ਲੇਡੀਜ਼ ਜਾਂ ਜੈਂਟਲਮੈਨ ਜਾਂ ਕੋਈ ਵੀ ਹੋਵੇ ਜਿੱਥੇ ਭੇਜ ਸਕਦੇ ਆ ਨਿਆਣਿਆਂ ਨੂੰ ਵੀ ਦੇਖਦੇ ਆ as well young people you know ਕਰਕੇ ਇਹ ਜਿਹੜਾ ਡੇਟ ਰੇਪ ਦੀ ਇਸ਼ੂ ਆ ਜ਼ਿਆਦਾ 16 ਤੋਂ 24 ਸਾਲਾਂ ਦੇ ਉਮਰ ਦੇ ਵਿੱਚ more common ਹੈ but later on ਵੀ ਹੋ ਸਕਦਾ ਹੈ ਨਾ ਸੋ ਜਿਹੜਾ young population ਉਹਨੂੰ protect ਕਰਨਾ ਬਹੁਤ ਜ਼ਰੂਰੀ ਹੈ ਆਪਣੇ ਜਿਹੜੇ faith centers ਆ ਗੁਰਦੁਆਰੇ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਬਹੁਤ ਛੇਤੀ ਜ਼ਰੂਰੀ ਆ ਜੇ ਕੋਈ lady ਜਾਂ ਕੋਈ ਬੱਚਾ ਹੋ male anybody ਏਦਾਂ ਦੀ incident report ਕਰੇ ਉਹਦਾ ਤਾਂ ਜ਼ਿਆਦਾ ਕਰਕੇ ਗੁਰਦੁਆਰਿਆਂ ਨੂੰ ਸ਼ਾਇਦ ਨਾ ਕਰੋ ਕਈ ਵਾਰੀ ਪਤਾ ਲੱਗ ਜਾਂਦੀ ਆ ਗੱਲ through aunties ਨਾ ਏਦਾਂ ਹੋਈ ਸੀਗੀ ਰਾਤੀ ਉਹ whatever you know ਵੀ ਉਹਨਾਂ ਨੂੰ ਪਤਾ ਹੋਵੇ ਵੀ ਸਾਕ ਸੈਂਟਰ ਦੇ ਵਿੱਚ ਭੇਜ ਸਕਦੇ ਆ ਬਹੁਤ ਛੇਤੀ ਭੇਜਣਾ ਚਾਹੀਦਾ ਸੋ ਹਾਂਜੀ ਥੈਂਕ ਯੂ ਹਰਜਿੰਦਰ ਮੈਂ ਉਹੀ ਇਹਦੇ ਵਿੱਚ ਕਹਿੰਦੇ ਕਿ ਜਿਸ ਤਰ੍ਹਾਂ ਆਪਾਂ ਸ਼ੁਰੂ ਵਿੱਚ ਵੀ ਕਿਹਾ ਕਿ ਇਹ ਕਿਸੇ ਨਾਲ ਵੀ ਹੋ ਸਕਦਾ ਹੈ ਕਿਸੇ ਸੈਕਸ ਦੇ ਨਾਲ ਵੀ ਕਿਸੇ ਵਰਗ ਦੇ ਬੰਦਿਆਂ ਨਾਲ ਵੀ ਹੋ ਸਕਦਾ ਹੈ ਲੇਡੀਜ਼ ਨਾਲ ਵੀ ਹੋ ਸਕਦਾ ਬੱਚਿਆਂ ਨਾਲ ਵੀ ਹੋ ਸਕਦਾ ਬਜ਼ੁਰਗਾਂ ਨਾਲ ਵੀ ਹੋ ਸਕਦਾ ਆ ਹੈ ਨਾ ਤੇ ਆਪਾਂ ਇਹ ਕਹਿੰਦੇ ਕਿ ਸਾਨੂੰ ਇਹ ਜਿੰਨੀਆਂ ਸੁਚੇਤ ਰਹਿਣ ਦੀ ਇਸ ਲਈ ਲੋੜ ਹੈ ਕਿਉਂਕਿ ਕੋਈ ਵੀ ਜਗ੍ਹਾ ਤੇ ਤੁਸੀਂ ਜਾਂਦੇ ਆ ਪਾਰਟੀ ਦੇ ਵਿੱਚ ਜਾਂਦੇ ਆ ਜਾਂ ਹੋਰ ਫੰਕਸ਼ਨਸ ਦੇ ਉੱਤੇ ਜਾਂਦੇ ਕਿਸੇ ਨੂੰ ਵੀ ਥੋੜਾ ਬਹੁਤ ਖਤਰਾ ਹੋ ਸਕਦਾ ਆ ਤੇ ਮਤਲਬ ਤੁਹਾਨੂੰ ਇਹਨਾਂ ਦੇ ਬਾਰੇ ਜਾਣਨਾ ਜ਼ਰੂਰੀ ਹੈ ਪਰ ਕਈ ਵਾਰੀ ਹੁੰਦਾ ਕਿ ਬੱਚੇ ਜਾਂ ਜਿਸ ਤਰ੍ਹਾਂ ਹੈ ਨਾ ਕਿ ਜੇ ਕਿਸੇ ਦੇ ਨਾਲ ਇਹ ਹੋ ਗਿਆ ਤਾਂ ਪਹਿਲਾਂ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਕੁੜੀਆਂ ਜਿਹੜੀਆਂ ਹੈਗੀਆਂ ਜਾਂ ਮੁੰਡੇ ਆ ਜੋ ਵੀ ਹੈਗੇ ਵੀ ਉਹ ਪਹਿਲਾਂ ਤਾਂ ਉਹਨਾਂ ਨੂੰ ਇਹ ਦੱਸਣੋਂ ਹੀ ਆਪਣੇ ਪੇਰੈਂਟਸ ਨੂੰ ਜਾਂ ਕਿਸੇ ਨਾਲ ਗੱਲ ਕਰਨੋਂ ਹੀ ਉਹਨਾਂ ਨੂੰ ਬਹੁਤ ਡਰ ਲੱਗਦਾ ਵੀ ਆਪਾਂ ਦੱਸੀਏ ਕਿੱਦਾਂ ਉਹਨਾਂ ਨੇ ਆਪਾਂ ਤਾਂ ਇਹੀ ਕਹਿਣਾ ਵੀ ਤੂੰ ਗਈ ਕਿਉਂ ਸੀ ਉੱਥੇ ਹੈ ਨਾ ਤੈਨੂੰ ਰੋਕਿਆ ਸੀ ਤੂੰ ਕਿਉਂ ਆਪਣੀ ਜਿਹੜਾ ਰਿਐਕਸ਼ਨ ਏਦਾਂ ਹੁੰਦਾ ਪਹਿਲਾਂ ਹੈ ਨਾ ਕਿ ਆਪਾਂ ਤਾਂ ਤੈਨੂੰ ਕਿਹਾ ਸੀ ਨਾ ਹੀ ਜਾ ਉਹ ਨਾ ਕਰੀਏ ਕਿ ਨਾ ਸੋ ਉਹ ਬੱਚਾ ਜਿਹੜਾ ਉਹ ਫਿਰ ਖੁੱਲ ਕੇ ਤੁਹਾਡੇ ਨਾਲ ਪੇਰੈਂਟਸ ਦੇ ਨਾਲ ਜਾਂ ਆਪਣੇ ਕਿਸੇ ਫਰੈਂਡ ਦੇ ਨਾਲ ਕਿਸੇ ਦੇ ਨਾਲ ਵੀ ਗੱਲ ਨਹੀਂ ਕਰਦਾ ਹੈ ਨਾ ਸੋ ਆਪਾਂ ਨੂੰ ਕਿਸ ਤਰ੍ਹਾਂ ਆਪਾਂ ਇਹ ਜਾਣ ਸਕਦੇ ਹਾਂ ਐਜ਼ ਏ ਪੇਰੈਂਟਸ ਜਾਂ ਐਜ਼ ਏ ਗ੍ਰੈਂਡ ਪੇਰੈਂਟਸ ਜਾਂ ਯੂ ਨੋ ਲਾਈਕ ਐਜ਼ ਏ ਕਮਿਊਨਿਟੀ ਮੈਂਬਰਸ ਕਿਸ ਤਰ੍ਹਾਂ ਆਪਾਂ ਉਹਨਾਂ ਬੱਚਿਆਂ ਨੂੰ ਸਪੋਰਟ ਕਰ ਸਕਦੇ ਹਾਂ ਹੈਲਪ ਕਰ ਸਕਦੇ ਹਾਂ ਤਾਂ ਕਿ ਉਹ ਡਰਨ ਨਾ ਬਲਕਿ ਜੇ ਉਹਨਾਂ ਨਾਲ ਇਹ ਹੈਪਨ ਹੋ ਗਿਆ ਆ ਤਾਂ ਆ ਕੇ ਆਪਣੇ ਕਿਸੇ ਬਜ਼ੁਰਗ ਨਾਲ ਜਾਂ ਆਪਣੇ ਖੁੱਲ ਕੇ ਦੱਸ ਸਕਣ ਕਿੱਦਾਂ ਆਪਾਂ ਨੂੰ ਰਿਐਕਟ ਕਰਨਾ ਚਾਹੀਦਾ ਹੈ ਉਹਨਾਂ ਦੇ ਨਾਲ I mean whether rape drug ਲਿਆ ਹੋਵੇ ਜਾਂ ਕੋਈ ਵੀ ਰੇਪ ਹੋਵੇ ਨਾ ਜਦੋਂ I think ਜਦੋਂ ਵਿਕਟਿਮ ਘਰ ਆਉਂਦੇ ਆ ਉਹਨਾਂ ਨੂੰ ਥੋੜਾ ਜਿਹਾ ਹਾਈਪਰ ਵਿਜੀਲੈਂਟ ਹੁੰਦੇ ਜਿੱਦਾਂ ਕੋਈ ਵੀ ਟਰੋਮਾ ਕੋਈ ਵੀ ਏਦਾਂ ਦਾ ਸਦਮਾ ਪਹੁੰਚੇ ਤਾਂ ਆਪਣੇ ਆਪ ਦੇ ਵਿੱਚ ਜਿੱਦਾਂ ਰਹਿਣਾ ਜਾਂ ਵਿਦਡਰੋ ਹੋਣਾ ਜਾਂ ਕਿਸੇ ਨਾਲ ਗੱਲ ਨਹੀਂ ਕਰਨੀ but I don't think typically ਕਿਸੇ ਨੂੰ ਕਹਿ ਸਕਦੇ ਆ ਏਦਾਂ ਆ you know ਇਹ ਰਿਐਕਟ ਕਰਦੇ ਕਰਕੇ ਇਹ ਜਿਹੜਾ direct ਦਾ ਇਸ਼ੂ I think previously ਵੀ discussion ਹੋਏ ਸੀਗੇ ਆਪਣੀ ਕਮਿਊਨਿਟੀ 'ਚ ਤਾਂ ਏਦਾਂ ਵੀ ਕਿਹਾ ਸੀ ਵੀ ਇਹ ਜਿਹੜੇ ਵਿਕਟਿਮਸ ਆ ਉਹ ਜ਼ਿਆਦਾ ਕਰਕੇ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਜਿਨ੍ਹਾਂ ਨੇ ਰੇਪ ਡਰਗ ਕੀਤਾ ਜਾਂ ਉਹਨਾਂ ਦੇ ਹਾਥ ਦਾ ਹੋਇਆ ਸੀ ਤਾਂ ਦੇ ਦਿੱਤਾ you know ਆਪਾਂ ਹਮੇਸ਼ਾ ਵਿਕਟਿਮਸ ਨੂੰ ਕੋਈ ਰੀਜ਼ਨ ਲੱਭਦੇ ਵੀ ਉਹਨਾਂ ਨੂੰ ਸ਼ਾਇਦ ਉਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ ਤਾਂ ਬਾਹਰ ਜਾਂਦੇ ਆ ਚਾਹੇ ਏਦਾਂ you know very stigmatizing comments ਸੁਣਿਆ ਹੈ ਨਾ actually ਜਿਹੜਾ ਰਾਈਟ ਕਿਸੇ ਨੂੰ ਵੀ ਮਿਲ ਸਕਦਾ ਕੋਈ ਵੀ successful person very you know well to do it doesn't matter ਵੀ ਉਹਨਾਂ ਦੀ ਕੋਈ ਹਿਸਟਰੀ ਵੀ ਹੋਵੇ ਜਾਂ ਨਾ ਜੇ ਹਿਸਟਰੀ ਹੋਵੇ ਉਹਦੇ ਨਾਲ ਹੋਰ ਕੰਪਲਿਕੇਟ ਹੁੰਦੇ ਕਰਕੇ ਕੋਰਟ ਦੇ ਵਿੱਚ ਫਿਰ ਉਹ ਵੀ ਹਿਸਟਰੀ ਮਗਰਲੀ ਤਾਂ ਹੀ ਨਹੀਂ ਕਈ ਵਾਰੀ ਲੋਕੀ ਰਿਪੋਰਟ ਕਰਦੇ ਕਰਕੇ ਉਹ ਮਗਰਲੀ ਵੀ ਹਿਸਟਰੀ ਮੋਰ ਲਿਆਉਂਦੀ ਆ ਉਹਦੇ ਲਈ ਟਰਾਈ ਕਰਦੇ ਸਟਾਪ ਕਰਨ ਨੂੰ ਸੋ ਦ ਮੇਨ ਥਿੰਗ ਇਜ਼ ਜਦੋਂ ਇਨ ਦ ਹੋਮ ਇਨਵਾਇਰਨਮੈਂਟ ਮੈਂ ਅੱਗੇ ਵੀ ਇਹ ਸ਼ੋਅ ਤੇ ਆ ਚੁੱਕੀ ਕਮਿਊਨੀਕੇਸ਼ਨ ਵਿਦ ਦੀ ਚਿਲਡਰਨ ਯੂ ਨੋ ਇਜ਼ ਵੈਰੀ ਇੰਪੋਰਟੈਂਟ ਕਰਕੇ ਕਈ ਵਾਰੀ ਗਰੂਮਿੰਗ ਵੀ ਹੋ ਸਕਦੀ ਹੁੰਦੀ ਹੈ ਨਾ ਤਾਂ ਉਹ ਚਿਲਡਰਨ
ਉਹ ਇਦਾਂ ਨਹੀਂ ਪਈ ਕੁਆਇਟ ਹੁੰਦੇ ਜਾਂ ਉਹਨਾਂ ਨੂੰ ਕੁਝ ਮੈਂਟਲੀ ਰੋਂਗ ਹੁੰਦਾ, ਉਹਦੀ the minding their own business, catching the bus, you know, and then a predator gets them, you know. So ਬਹੁਤ ਜ਼ਰੂਰੀ ਹੈ ਕਿ ਉਹ ਆਪਣੇ children ਦੇ ਨਾਲ ਦਾ communicate, ਉਹਨਾਂ ਦੇ ਨਾਲ ਗੱਲ ਕਰੋ, like I said before, have weekly dinners to make sure ਕਿ ਉਹ ਦੱਸ ਸਕੇ। ਤਾਂ ਜਿਹੜੀ ਆ embarrassing topic ਆਪਾਂ ਤਾਂ ਲਿਆਂਦਾ because ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ, you know। ਬਹੁਤ ਲੋਕੀ ਰੇਪ ਬਾਰੇ ਜਾਂ ਆਪਣੇ ਬੋਡੀ ਨੂੰ ਕੀ ਕਰਨਾ ਆ, ਮੋਰਨਿੰਗ ਆਫਟਰ ਪਿਲ, ਇੱਦਾਂ ਦੀਆਂ ਗੱਲਾਂ ਇਹ ਪਤਾ ਨਹੀਂ ਆਪਾਂ ਸਮਝਦੇ ਆ ਪਏ ਇਸ ਗੱਲਾਂ ਬਾਰੇ ਗੱਲ ਨਹੀਂ ਕਰਨੀ। ਸੋ ਇਟਸ ਰੀਲੀ ਇੰਪੋਰਟੈਂਟ ਐਜ ਮੈਲ we've got Gurj here because ਫੈਮਿਲੀ ਦੇ ਵਿੱਚ ਵੀ ਓਪਨ ਗੱਲਾਂ ਕਰਨੀਆਂ ਚਾਹੀਦੀਆਂ, you know, ਸੈਕਸ ਐਜੂਕੇਸ਼ਨ, ਨਿਆਣਿਆਂ ਨੂੰ ਪਤਾ ਹੋਣਾ ਚਾਹੀਦਾ ਅਸੀਂ ਮੰਮੀ ਜਾਂ ਡੈਡੀ ਨੂੰ ਇਸ ਬਾਰੇ ਗੱਲ ਕਰ ਸਕਦੇ, ਕੁਝ ਕੋਈ ਰੋਂਗ ਨਹੀਂ ਗਾ, you know। They should be able to come home and say ਸਾਡੇ ਨਾਲ ਏਦਾਂ ਹੋਇਆ, now you said, you know, be careful but this happened, you know, and ਫਿਰ ਛੇਤੀ help ਮਿਲ ਸਕਦੀ ਆ। sadly ਆਪਾਂ ਨੂੰ ਆਪਣੇ drinks ਲੁਕਾਉਣੇ ਚਾਹੀਦੇ, ਲੁਕਾਉਣੇ ਪੈ ਰਹੇ ਆ in 2024, ਲੁਕਾਉਣੇ ਚਾਹੀਦੇ ਨਹੀਂ, ਆਪਣੀ ਲਾਇਸੈਂਸਿੰਗ ਬੈਟਰ ਹੋਣੀ ਚਾਹੀਦੀ ਹੈ, you know। ਜਿਹੜੇ ਇਹ venues ਜਿਹਨਾਂ ਨੇ ਪੈਸੇ ਬਣਾਉਂਦੇ ਆ ਹਨਾ, ਇਹਨਾਂ ਨੂੰ ਜਿਹੜੇ ਫਾਈਨਸ ਹੁੰਦੇ ਆ ਥੋੜੇ ਹੁੰਦੇ ਆ ਮੇਰਾ ਖਿਆਲ, ਹੋਰ ਜਿਹੜੇ ਕਰ ਰਹੇ ਆ ਉਹਨਾਂ ਨੂੰ ਫੜਨਾ ਬਹੁਤ ਔਖਾ, ਜੇ 2-3 ਸਾਲ ਲੱਗਦੇ ਆ ਤਾਂ ਜਾਨ ਨਾਲੋਂ ਇਹ ਗਰੋ ਹੋਈ ਜਾਂਦੇ ਆ, ਇਹਨਾਂ ਦੀਆਂ ਜਿਹੜੇ ਇੱਕ ਦੂਜੇ ਨੂੰ ਸਿਖਾਲਦੇ ਆ ਵੀ ਕਿੱਦਾਂ ਕਰਨੀ ਹੈ ਨਾ। ਸੋ ਆਈ ਥਿੰਕ ਦ ਕ੍ਰਿਮੀਨਲ ਜਸਟਿਸ ਸਿਸਟਮ, ਉਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਇੰਨਾ ਸਲੋ ਹੋ ਰਿਹਾ, ਐਂਡ ਕੋਈ ਪੁਲਿਸ ਆਫਿਸਰ ਦੀ ਨਹੀਂ ਫੋਟ ਜਾਂ ਕੋਈ ਇੱਕ ਜਾਣੇ ਦੀ ਨਹੀਂ ਫੋਟ, ਇਹ ਸਿਸਟੈਮਿਕ ਪ੍ਰੋਬਲਮਸ ਆ, ਇਹ ਵੀ ਸੋਰਟ ਆਊਟ ਕਰਨ ਵਾਲੀ ਆ। ਸੋ ਇਨ ਦ ਫੈਮਿਲੀ ਵੀ, ਸੋ ਫੈਮਿਲੀ ਦੇ ਵਿੱਚ ਵੀ ਜਿਹੜੀ ਲਾਇਸੈਂਸਿੰਗ ਆ ਐਂਡ ਜਿਹੜੇ ਕ੍ਰਿਮੀਨਲ ਜਸਟਿਸ ਸਿਸਟਮ, ਵੈਸੇ ਆਈ ਥਿੰਕ ਉਹਦੇ ਤੇ ਵੀਡੀਓਜ਼ ਵੀ ਐਕਸਾਈਟ ਉੱਤੇ ਲਿਖਿਆ ਵੀ ਕੰਸੈਂਟ ਕੀ ਹੁੰਦੀ, ਯੈਸ ਕਹਿਣਾ ਕੀ ਤੁਹਾਡੀ ਕੰਸੈਂਟ ਚੇਂਜ ਹੋ ਸਕਦੀ ਆ, you know। ਜੇ ਤੁਸੀਂ ਪਹਿਲਾਂ ਯੈਸ ਕਿਹਾ 2 ਘੰਟੇ ਬਾਅਦ or 1 ਘੰਟੇ ਬਾਅਦ ਤੁਸੀਂ ਉਹ ਵਿਥਡਰੋ ਕਰਦੇ ਪਏ, ਅਸੀਂ ਨਹੀਂ ਸੈਕਸ ਕਰਨਾ ਚਾਹੁੰਦੇ, you know, I've changed my mind। ਹੁਣ ਆਪਾਂ ਦੇਖ ਰਹੇ ਆ ਵੀ ਵਿਆਹ ਦੇ ਵਿੱਚ ਜੇ ਕਿਸੇ ਨਾਲ ਵਿਆਹ ਵੀ ਹੋਇਆ ਹੋਵੇ ਉਹਨੂੰ ਵੀ ਕਹਿ ਸਕਦੇ ਆ ਵੀ ਰੇਪ ਹੋ ਰਿਹਾ ਹੈ ਹਨਾ, ਜੇ ਰੇਪ ਹੋ ਗਿਆ ਬਿਕੋਜ਼ ਐਕਚੁਅਲੀ ਯੈਸ ਕਹਿਣਾ ਜ਼ਰੂਰੀ ਹੈ, ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। And I think this area is really under research। ਬਾਲੀ ਕਦੇ ਥੋੜੀ ਰਿਸਰਚ ਆਉਂਦੀ ਫਿਰ ਬੰਦ ਹੋ ਜਾਂਦੀ ਆ, ਏਦਾਂ ਕਈ ਵਾਰੀ ਹੁੰਦਾ, you know, ਜਾਂ ਫਿਰ ਉਹੀ ਗੱਲਾਂ ਵਾਪਸ ਰਿਸਰਚ ਕਰਨ ਲੱਗ ਪੈਂਦੇ ਆ, then ਫਿਰ ਕੁਆਇਟ ਹੋ ਜਾਂਦਾ। This needs a serious topic and more needs to be invested, more inquiries। ਜਿਹੜੇ ਲੋਕਾਂ ਨੇ ਨਹੀਂ ਵੀ ਰਿਪੋਰਟ ਕੀਤਾ ਉਹਦੇ ਨਾਲ ਗਵਰਨਮੈਂਟ ਨੂੰ ਕੰਸਲਟੇਸ਼ਨ ਕਰਨੀ ਚਾਹੀਦੀ ਵੀ ਕਿਉਂ ਨਹੀਂ ਕੀਤਾ, you know। ਇੱਕ ਗੱਲ ਤਾਂ ਆਪਾਂ ਨੂੰ ਪਤਾ ਹੀ ਆ ਵੀ 3 ਸਾਲ ਜਿਹਨੂੰ ਲੱਗ ਜਾਵੇ ਕੋਰਟ ਜਾਣ ਨੂੰ, that is a big problem that needs sorting out, ਹੈ ਨਾ। ਸੋ ਇੱਕ ਤਰ੍ਹਾਂ ਮੈਂ ਇਹ ਵੀ ਨਹੀਂ ਕਹਿਣਾ ਚਾਹੁੰਦੀ ਵੀ ਵਿਕਟਿਮਸ ਤੁਹਾਨੂੰ ਜ਼ਰੂਰ ਰਿਪੋਰਟ ਕਰਨੀ ਚਾਹੀਦੀ ਬਿਕੋਜ਼ ਸਾਨੂੰ ਪਤਾ ਉਹ 3 ਸਾਲ ਬਾਅਦ ਔਖੇ ਹੋਣੇ ਆ, ਬਟ ਆਫ ਕੋਰਸ ਇਟਸ ਗੁੱਡ ਟੂ ਨੋ that they can। ਜੇ ਰਿਪੋਰਟ ਵੀ ਹੋ ਗਈ ਤਾਂ ਪ੍ਰੋਸੀਕਿਊਸ਼ਨ ਲੱਭਣੀ ਔਖੀ ਆ, ਤਾਂ ਜੇ ਰਿਪੋਰਟ ਨਹੀਂ ਕਰਨਾ ਚਾਹੁੰਦੇ ਫਿਰ ਵੀ ਜੇ ਆਪਾਂ ਗਾਂ ਮਾਈਂਡ ਚੇਂਜ ਕੀਤਾ ਕਰਕੇ ਹੁਣ ਆਪਾਂ ਹਿਸਟੋਰਿਕ, ਆਈ ਥਿੰਕ ਮੈਨੂੰ ਪਤਾ ਹੋਣਾ, ਜੇ ਆਪਾਂ ਹਿਸਟੋਰਿਕਲੀ ਜੇ ਆਪਾਂ ਕਹੇ 5 ਸਾਲ ਹੋਏ ਏਦਾਂ ਹੋਈ ਸੀ ਮੇਰੇ ਨਾਲ, ਹੁਣ ਵੀ ਤੁਸੀਂ ਰਿਪੋਰਟ ਕਰ ਸਕਦੇ but all right proof ਹੈ ਨਹੀਂ but you have a choice, you know। Yeah, so no, that's a really big point there, Harj. Yeah, so when if somebody feels that, you know, this is something that happened to them, even if it was child abuse, it's really important that if they feel they need to get advice and support, you know, Rape Crisis is there, and nationally a really good website that people can access, and obviously for children the NSPCC is a really good website as well. And trusting people is a big thing. If somebody has been through this, it's not going to be easy for that person. Like Amrita has just said, ਜੇ ਹੁਣ ਆਪਾਂ ਕਹਿੰਦੇ ਆ ਕਿਸੇ ਨੂੰ ਦੁੱਖ ਲੱਗਦਾ ਕੋਈ ਚੀਜ਼ ਦਾ, ਈਜ਼ੀ ਥੋੜਾ ਕਿ ਕਹਿਣਾ ਕਿ ਮੈਨੂੰ ਇਹ ਚੀਜ਼ ਚਾਹੀਦੀ ਆ, ਪਰ ਜਦੋਂ ਕਿਸੇ ਨਾਲ ਕੁਝ ਹੋਇਆ ਹੋਵੇ ਪਰਸਨਲੀ, ਇਹ ਤਾਂ ਬਹੁਤ ਵੱਡੀ ਗੱਲ ਆ। ਇਹ ਕਈ ਵਾਰੀ ਆਪਾਂ ਸੰਗਦੇ ਆ, ਸਾਨੂੰ ਗੱਲ ਨਹੀਂ ਕਰਨੀ ਆਉਂਦੀ, you know। So all of these factors we have to really include, and we have to be very very sensitive। ਆਪਾਂ questions directly ਨਾ ਪੁੱਛੀਏ ਕਿਸੇ ਨੂੰ, ਪਰ ਜੇ ਉਹਨਾਂ ਨੂੰ ਕੋਈ ਲੋੜ ਹੈਗੀ ਆ ਕਿਸੇ ਨੂੰ ਸੁਣਨ ਲਈ, ਫਿਰ ਬੰਦਾ ਉਹਦੇ ਨਾਲ ਗੱਲ ਜਿੱਦਾਂ ਏਦਾਂ ਕਰੇ ਕਿ how are you feeling, and then ਉਹ ਬੰਦਾ ਜਿਹੜਾ ਉਹ ਗੱਲ ਕਰ ਸਕੇ in a trusting environment। ਹਾਂਜੀ ਅਮਰ, ਮੈਂ ਸੋਚਦੀ ਕਿ ਇਹ ਜਿਹੜਾ ਤੁਸੀਂ ਗੱਲ ਜਿਹੜੀ ਤੁਸੀਂ ਦੱਸੀ ਹੈਗੀ ਆ ਵੀ ਜਿਹੜੀਆਂ ਹੈਲਪਲਾਈਨਸ ਵੀ ਅਵੇਲੇਬਲ ਆ, ਤੇ ਪਰ ਜਿੱਦਾਂ ਹੁਣ ਦੇਖੋ ਇੰਟਰਨੈਸ਼ਨਲ ਸਟੂਡੈਂਟਸ ਵੀ ਆਉਂਦੇ ਆਪਣੇ ਤੇ ਨਾ, ਉਹਨਾਂ ਨੂੰ ਪਹਿਲਾਂ ਨੌਲੇਜ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਉਹ ਇੱਥੇ ਆ ਕੇ ਜਦੋਂ ਹੈ ਨਾ ਕਈ ਵਾਰੀ ਮਤਲਬ ਕਿ ਪਾਰਟੀਆਂ ਵਗੈਰਾ ਅਟੈਂਡ ਕਰਨੀਆਂ, ਹੋਰ ਸਾਰਾ ਉਹਨਾਂ ਨੂੰ ਹੈਪੀਨੈਸ ਮਿਲਦੀ ਆ ਜਿੱਦਾਂ ਇਕੱਠੇ ਹੋ ਕੇ, ਇਕੱਲਤਾ ਹੁੰਦੀ ਆ ਜਾਂ ਕਿੱਦਾਂ,
ਸੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਕਿ ਪਹਿਲਾਂ ਹੀ ਐਜੂਕੇਸ਼ਨ ਦੇ ਮਤਲਬ ਸਾਰਿਆਂ ਨੂੰ ਐਜੂਕੇਟ ਕਰਨਾ ਚਾਹੀਦਾ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜਿੱਦਾਂ ਸਾਡੀ ਕਮਿਊਨਿਟੀ ਦੇ ਵਿੱਚ ਜਿੱਦਾਂ ਹਰਜਿੰਦਰ ਨੇ ਕਿਹਾ, ਗੁਰਜ ਨੇ ਵੀ ਕਿਹਾ ਕਿ ਗੁਰਜਿੰਦਰ ਨੇ ਕਿ ਜਿੱਦਾਂ ਆਪਣੀ ਕਮਿਊਨਿਟੀ ਦੇ ਵਿੱਚ ਗੱਲ ਕਰਨੋਂ ਵੀ ਆਪਾਂ ਥੋੜਾ ਜਿਹਾ ਨਾ ਕਿ ਇਹ ਟੌਪਿਕ ਇਸ ਤਰ੍ਹਾਂ ਦੇ ਹੈਗੇ ਆ ਕਿ ਜਿਨ੍ਹਾਂ ਨੂੰ ਆਪਾਂ ਛੇੜਨਾ ਹੀ ਨਹੀਂ ਚਾਹੁੰਦੇ। ਹਾਲਾਂਕਿ ਸਾਨੂੰ ਪਤਾ ਹੈ ਕਿ ਇਹ ਚੀਜ਼ਾਂ ਹੋ ਰਹੀਆਂ, ਸਾਨੂੰ ਪਤਾ ਹੈ ਕਿ ਇਹ ਸਾਡੇ ਕਿਸੇ ਵੀ ਪਰਿਵਾਰ ਦੇ ਕਿਸੇ ਜੀ ਨਾਲ ਵੀ ਹੋ ਸਕਦਾ ਹੈ, ਜਾਂ ਹੋ ਵੀ ਰਿਹਾ ਹੈ, ਜਾਂ ਹੋਇਆ ਵੀ ਹੈ, ਜਾਂ ਬਾਹਰ ਵੀ ਜਿਹੜਾ ਆਪਾਂ ਦੇਖਦੇ ਹਾਂ ਕਿ ਇਹ ਚੀਜ਼ਾਂ ਹੁੰਦੀਆਂ ਪਈਆਂ। ਤੇ ਆਪਾਂ ਇਹਨਾਂ ਟੌਪਿਕਸ ਨੂੰ ਬਾਹਰ ਨਹੀਂ ਲੈ ਕੇ ਆਉਣਾ ਚਾਹੁੰਦੇ। ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਆਪਣੇ ਕਮਿਊਨਿਟੀ ਗਰੁੱਪਸ ਜਿਹੜੇ ਹੈਗੇ ਆ, ਲੇਡੀਜ਼ ਦੇ ਹੋਣ ਜਾਂ ਦੂਸਰੇ ਹੋਣ ਜਾਂ ਬੱਚਿਆਂ ਦੇ ਗਰੁੱਪਸ, ਸਾਨੂੰ ਉਹਨਾਂ ਨੂੰ ਅਵੇਅਰਨੈਸ ਲਿਆਉਣੀ ਚਾਹੀਦੀ ਹੈ। ਇੱਦਾਂ ਦੇ ਪ੍ਰੋਗਰਾਮਾਂ ਦੇ ਰਾਹੀਂ ਇੱਦਾਂ ਦੇ ਟੌਪਿਕਸ ਸਾਨੂੰ ਬਾਹਰ ਲਿਆਉਣੇ ਚਾਹੀਦੇ ਆ। ਤਾਂ ਇਹੀ ਜਿਹੜਾ ਉਪਰਾਲਾ ਅਸੀਂ ਥੋੜਾ ਜਿਹਾ ਅੱਜ ਕੀਤਾ ਹੈ ਕਿ ਤਾਂ ਕਿ ਆਪਾਂ ਆਪਣੀ ਕਮਿਊਨਿਟੀ ਦੇ ਸਾਹਮਣੇ ਇਹ ਚੀਜ਼ਾਂ ਲਿਆ ਸਕੀਏ। ਸੋ ਗੁਰਜਿੰਦਰ, ਤੁਸੀਂ ਵੀ ਮਤਲਬ ਕਿ ਇਸ ਫੀਲਡ ਦੇ ਵਿੱਚ ਹੈਗੇ ਆ। ਦੇਖੋ, ਅਸੀਂ ਸਾਰੇ ਪੇਰੈਂਟਸ ਹੈਗੇ ਆ, ਹੈ ਨਾ, ਤੇ ਆਪਣੇ ਡਾਟਰਸ ਵੀ ਹੈਗੇ ਆ ਆਪਾਂ ਸਾਰੇ। ਸੋ ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਨੂੰ ਜਿਹੜੀਆਂ ਮਤਲਬ ਕਿ ਜਿੱਦਾਂ ਹਰਜਿੰਦਰ ਨੇ ਕਿਹਾ ਕਿ ਗਰੂਮਿੰਗ ਵੀ ਹੋ ਸਕਦੀ ਹੈ, ਤੇ ਹੌਲੀ ਹੌਲੀ ਉਹਨਾਂ ਨੂੰ ਉਸ ਸਟੇਜ ਤੇ ਲਿਆਇਆ ਜਾ ਸਕਦਾ ਹੈ ਜਿੱਥੇ ਜਾ ਕੇ ਫਿਰ ਉਹ ਬਾਅਦ ਉਹਨਾਂ ਨੂੰ ਇਹ ਡਰੱਗ ਵਗੈਰਾ ਦੇ ਜਿਹੜੇ ਹੈਗੇ ਆ, ਡੇਟ ਰੇਪ ਵਗੈਰਾ ਹੋ ਸਕਦਾ ਹੈ। ਸੋ ਸ਼ੁਰੂ ਤੋਂ ਹਰਜਿੰਦਰ, ਮੈਂ ਪੁੱਛਣਾ ਚਾਹੂੰਗੀ ਕਿ ਕਿਸ ਤਰ੍ਹਾਂ ਆਪਾਂ ਨੂੰ ਆਪਣੀਆਂ ਬੱਚੀਆਂ ਨੂੰ ਟ੍ਰੇਨ ਕਰਨਾ ਚਾਹੀਦਾ ਇਸ ਕੰਮ ਬਾਰੇ, ਇਹਦੇ ਬਾਰੇ, ਕਿ ਤਾਂ ਕਿ ਉਹ ਆਪਾਂ ਕਾਫੀ ਕੁਝ ਦੱਸ ਦਿੱਤਾ, ਪਰ ਫਿਰ ਵੀ ਕਿਸ ਤਰ੍ਹਾਂ ਦੇ ਆਪਾਂ ਨੂੰ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। I think having discussions, ਜਿੱਦਾਂ ਆਪਣੇ ਫੈਮਿਲੀ ਦੇ ਵਿੱਚ ਆਪਾਂ ਡਿਸਕਸ਼ਨ ਕਰਦੇ ਆ ਵੀ ਆਹ ਹੋਇਆ ਸੀਗਾ, ਦੂਜੇ ਦਿਨ ਕਮਿਊਨਿਟੀ ਦੇ ਵਿੱਚ ਨਾ ਆਪਾਂ ਮਰਡਰ ਬਾਰੇ ਕਈ ਵਾਰੀ ਗੱਲ ਕਰਦੇ। ਵੈਲ, ਜਦੋਂ 14 ਸਾਲਾਂ ਦੇ ਹੁੰਦੇ, 12 ਸਾਲਾਂ ਦੇ, they have to start getting awareness, be careful of this ਨਾ। and ਅੱਜ ਕੱਲ੍ਹ I think ਇੰਨੇ ਇਹ ਕੇਸ ਫੈਲ ਗਏ ਆ, ਹੁਣ ਲੋਕੀ ਪੇਰੈਂਟਸ ਡਰਦੇ ਆ ਜ਼ਿਆਦਾ ਕਰਕੇ, ਲਿਫਟਸ ਆਪ ਦਿੰਦੇ ਆ ਸਕੂਲ ਨੂੰ, ਕਈ ਨਹੀਂ ਵੀ ਦੇ ਸਕਦੇ। ਸੋ ਉਹਨਾਂ ਨੂੰ ਬੱਸ ਫੜਨੀ ਪੈਂਦੀ, ਆਪਾਂ ਨਿੱਕੇ ਨਿੱਕੇ ਨਿਆਣੇ ਦੇਖਦੇ ਆ ਸਟਰੀਟ ਉੱਤੇ ਬੱਸ ਫੜਦੇ। ਸੋ ਉਹਨਾਂ ਨੂੰ ਬਹੁਤ ਜ਼ਰੂਰੀ ਆ ਵੀ strangers ਦੇ ਉੱਤੇ ਕੇਅਰਫੁਲ ਹੋਣਾ। The other thing about grooming is ਇੱਦਾਂ ਹੋ ਸਕਦੀ ਹੈ ਵੀ ਪਹਿਲੀ ਵਾਰੀ ਜਦੋਂ ਕੋਈ ਗਰੂਮਰ ਹੈ ਨਾ ਕੰਟੈਕਟ ਕਰਦਾ, ਉਹ ਡਰਾਉਂਦੇ ਬਹੁਤ ਹੁੰਦੇ ਆ, ਹੈ ਨਾ, ਬੱਚੇ ਨੂੰ ਜਾਂ ਐਡਲਟ ਨੂੰ ਵੀ। ਸੋ ਫੋਟੋਆਂ ਵੀ ਖਿੱਚ ਸਕਦੇ ਆ, ਉਹ ਵੀ ਹੁਣ a lot of research has been done on revenge porn, ਹੈ ਨਾ, ਫੋਟੋਆਂ ਵੀ ਖਿੱਚਦੇ, ਜਾਂ ਤੁਹਾਡਾ ਨੇਮ ਐਡਰੈਸ ਲੈ ਸਕਦੇ ਆ ਬੈਗ ਚੋਂ, ਐਂਡ ਫਿਰ ਬਾਰ-ਬਾਰ ਫੋਨ ਕਰੀ ਜਾਂਦੇ ਆ ਵੀ ਅਸੀਂ ਹੁਣ ਵਾਪਸ ਆਉਂਗੇ ਤੁਹਾਨੂੰ ਦੇਖਣ, ਨਹੀਂ ਤਾਂ ਤੈਨੂੰ ਆਹ ਕਰਨਾ ਪੈਣਾ ਆ। ਸੋ ਹੁੱਕ ਕਰ ਲੈਂਦੇ ਏਦਾਂ। ਸੋ ਦੈਟਸ ਰੀਅਲੀ ਇੰਪੋਰਟੈਂਟ ਵੀ ਜਿਹੜਾ ਪਹਿਲੀ ਵਾਰੀ ਇੰਸੀਡੈਂਟ ਹੋਇਆ ਤੇ ਬੱਚੇ ਜਿੱਦਾਂ ਡਿਸਕਲੋਜ਼ ਕਰ ਸਕੇ। ਬੱਚੇ ਉਹ ਐਡਲਟਸ ਤਾਂ ਫਿਰ ਬਿਲਕੁਲ ਉਸ ਜਿਹਨੇ ਕੀਤਾ ਉਹਦੇ ਨਾਲ ਕੰਟੈਕਟ ਬਲੌਕ ਕਰਕੇ ਕਿਸੇ ਨੂੰ ਦੱਸ, ਪੈਰੈਂਟ ਨੂੰ ਦੱਸੇ, ਐਂਡ ਦੈਨ ਟੂਗੇਦਰ ਦੇ ਕੈਨ ਮੇਕ ਅ ਡਿਸੀਜਨ। ਬਟ ਉਹ ਵੀ ਛੇਤੀ, ਇਹ ਜ਼ਿਆਦਾ ਕਰਕੇ ਡੇਟ ਰਾਈਪ ਹੀ ਨਹੀਂ, ਹੋਰ ਵੀ different topic ਤੇ ਆਪਾਂ ਜਾ ਰਹੇ ਆ ਵੈਸੇ grooming ਦਾ, ਹੈ ਨਾ। ਉਹ ਕਮਿਊਨੀਕੇਸ਼ਨ ਬਹੁਤ ਜ਼ਰੂਰੀ ਆ, ਬਿਕਾਜ਼ ਉਹ ਬੱਚਿਆਂ ਨੂੰ ਜਾਂ ਕਿਸੇ ਵੀ ਐਡਲਟ ਨੂੰ, ਹੈ ਨਾ, ਜਾਂ ਕੋਈ ਵੀ ਇਨਵੋਲਵ ਹੋ ਜਾਏ, ਉਹਨਾਂ ਨੂੰ ਡਰਾਉਣਾ ਚਾਹੁੰਦੇ ਆ ਵੀ ਅਸੀਂ ਫੇਰ ਏਦਾਂ ਵੀ ਕਹਿ ਸਕਦੇ ਆ ਅਸੀਂ ਵਾਪਸ ਤੁਹਾਨੂੰ ਦੇਖਣ ਜਾਂ ਆਉਂਗੇ ਕਰਕੇ ਸਾਡੀ ਆਹ ਚੀਜ਼ ਭੁੱਲ ਗਈ ਆ, ਜਾਂ ਅਸੀਂ ਤੁਹਾਡੀ ਆਹ ਚੀਜ਼ ਲੈ ਲਈ ਆ। ਸੋ ਉਹਨਾਂ ਦੇ ਨਾਲ ਜੇ ਕੋਈ ਏਦਾਂ ਦਾ ਇੰਸੀਡੈਂਟ ਹੋਵੇ, ਉਹਨੂੰ ਇਮੀਡੀਏਟਲੀ ਬਲੌਕ ਕਰਕੇ ਕਿਸੇ ਨਾਲ ਗੱਲ ਕਰਨੀ ਚਾਹੀਦੀ ਹੈ। ਉਹਦੇ ਨਾਲ ਬਹੁਤ ਹੈਲਪ ਮਿਲਦੀ ਆ। ਜੇ ਪੈਰੈਂਟ ਦੇ ਨਾਲ ਨਹੀਂ ਵੀ ਕਰ ਸਕਦੇ, ਹੋਰ ਵੀ ਸਕੂਲ ਟੀਚਰ ਨੂੰ ਜਾਂ ਕਿਸੇ ਨੂੰ ਦੱਸਣਾ ਬਹੁਤ ਜ਼ਰੂਰੀ ਆ, ਕਰਕੇ ਇਕੱਲਾ ਕੋਈ ਨਹੀਂ ਹੈਂਡਲ ਕਰ ਸਕਦਾ। I don't think ਇਹ ਗੱਲ। ਹਾਂਜੀ ਗੁਰਜਿੰਦਰ, ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗੀ ਪਲੀਜ਼ ਕਿ ਜਿਹੜੇ ਯੰਗ ਬੱਚੇ ਆ, ਜਿੱਦਾਂ ਆਪਣੇ ਲੜਕੇ ਆ ਜਾਂ ਹੈ ਨਾ, ਜਿਸ ਤਰ੍ਹਾਂ ਯੂਥ ਹੈਗਾ ਆਪਣਾ, ਜਿੱਦਾਂ ਐਜ਼ ਏ ਫਾਦਰ ਜਾਂ ਐਜ਼ ਏ ਆਪਾਂ ਵੈਸੇ ਤਾਂ ਆਪਾਂ ਇਹ ਕਰ ਰਹੇ ਹਾਂ ਕਿ ਚਲੋ ਅੱਜ ਜ਼ਿਆਦਾ ਆਪਾਂ ਫੀਮੇਲ ਜਿਹੜਾ ਡੇਟ ਰੇਪ ਹੈਗਾ ਉਹਦੇ ਤੇ ਕਰ ਰਹੇ ਹਾਂ, ਪਰ ਫਿਰ ਵੀ ਮੈਂ ਕਹਿਣਾ ਚਾਹੂੰਗੀ ਕਿ ਜਿਹੜੇ ਆਪਣੇ ਯੰਗ ਬੱਚੇ ਆ, ਐਜ਼ ਏ ਫਾਦਰ ਜਾਂ ਐਜ਼ ਏ ਐਡਲਟ, ਜਿੱਦਾਂ ਜਿਹੜੇ ਆਪਣੇ ਰਿਲੇਸ਼ਨਸ ਹੈਗੇ ਆ ਛੋਟੇ ਬੱਚਿਆਂ ਨੂੰ ਕਿਸ ਤਰ੍ਹਾਂ ਆਪਾਂ ਇਹ ਸਮਝਾ ਸਕਦੇ ਹਾਂ, ਕਿਉਂਕਿ ਇਹ ਇਕੱਲਾ ਫੀਮੇਲ ਦੇ ਨਾਲ ਨਹੀਂ ਹੈਪਨ ਹੁੰਦਾ, ਇਹ ਕਿਸੇ ਦੇ ਨਾਲ ਵੀ ਹੈਪਨ ਹੋ ਸਕਦਾ ਹੈ। Anji, it can happen to anybody. So, I mean, I've got sons and daughters. So, I think the key is to talk to them as soon as they're at a reasonable age to talk to them. So when they start going out of the house and spending time with people without you there, they need to start knowing about the dangers in our society. It's a safe country. I mean, but there are still bad people who try to do things that are not good. So we have to talk to them early, because we have to raise the awareness. If we don't raise the awareness, then how can they expect to know? They can only learn things from somewhere else.
and what they learn ਹਾਂਜੀ from the internet and from YouTube is not always right. So we have a ਹਾਂਜੀ duty. So ਸਾਡਾ ਵੀ responsibility ਹੈਗਾ. We have to share the information so that they're safe. It's not comfortable just to always do it, to ਹਾਂਜੀ talk about these things, but we have to do it to keep our children safe. So it is ਹਾਂਜੀ important, and we should talk about it more in the Gurdwara as well. So it shouldn't really be a taboo subject. It should be spoken about in lots of different places by people within our culture as well. It shouldn't be something that is only talked about in other cultures. There's no reason why we shouldn't be talking about these things openly in our culture so that our children are safe. ਹਾਂਜੀ ਗੁਰਜਿੰਦਰ, ਜਿਸ ਤਰ੍ਹਾਂ ਇਹ ਇੱਕ ਇੰਟਰਨੈਸ਼ਨਲ ਇਸ਼ੂ ਹੈ, ਇਕੱਲਾ ਯੂਕੇ ਦਾ ਜਾਂ ਇੰਡੀਆ ਦਾ ਜਾਂ ਉਹ ਇਸ਼ੂ ਨਹੀਂ ਹੈਗਾ। ਇਸ ਟਾਈਮ ਇਹ ਇੰਟਰਨੈਸ਼ਨਲ ਤੌਰ ਤੇ ਜਿਹੜੇ ਕੇਸਿਸ ਜਿਹੜੇ ਆ ਹੋ ਰਹੇ ਆ। ਸੋ ਹਰ ਪਾਸਿਓਂ ਜਿਹੜਾ ਸਾਨੂੰ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਆ, ਆਫ ਕੋਰਸ ਸਾਰਿਆਂ ਨੂੰ ਫਿਕਰ ਤਾਂ ਲੱਗਦਾ, ਐਜ਼ ਏ ਪੇਰੈਂਟਸ ਆਪਾਂ ਫਿਕਰ ਕਰਦੇ ਆ, ਹੈ ਨਾ, ਕਿ ਦੇਖੋ ਹੁਣ ਬੱਚੇ ਜਿਹੜੇ ਸੀ ਪਹਿਲਾਂ ਟਾਈਮ ਦੇ ਵਿੱਚ ਖੁੱਲ੍ਹ ਕੇ ਸਲੀਪ ਓਵਰ ਪਾਰਟੀਜ਼ ਦੇ ਉੱਤੇ ਜਾਣਾ ਜਾਂ ਹੈ ਬੱਚਿਆਂ ਨੇ ਇਕੱਠੇ, ਹੁਣ ਉਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਵੀ ਪੇਰੈਂਟਸ ਜਿਹੜੇ ਥੋੜ੍ਹਾ ਡਰ ਜਾਂਦੇ ਆ ਕਿ ਬੱਚਿਆਂ ਨੂੰ ਭੇਜੀਏ ਕਿ ਨਾ ਭੇਜੀਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਚੀਜ਼ਾਂ ਕਰਕੇ ਹੀ ਇਹ ਸਾਰਾ ਜਿਹੜਾ ਹੈਗਾ ਬੱਚਿਆਂ ਦਾ ਜਿਹੜਾ ਥੋੜ੍ਹਾ ਜਿਹਾ ਲਾਈਫ ਵੀ ਹਾਰਡ ਹੋ ਰਹੀ ਹੈ। ਸੋ ਇਸ ਟਾਈਮ ਸਾਨੂੰ ਜ਼ਿਆਦਾ ਅਵੇਅਰਨੈਸ ਲਿਆਉਣੀ ਪਏਗੀ, ਬੱਚਿਆਂ ਨਾਲ ਜ਼ਿਆਦਾ ਫਰੈਂਡ ਬਣ ਕੇ ਗੱਲਾਂ ਕਰਨੀਆਂ ਪੈਣਗੀਆਂ, ਬੱਚਿਆਂ ਦਾ ਵਿਸ਼ਵਾਸ ਜਿਹੜਾ ਜਿੱਤਣਾ ਉਹਨਾਂ ਛੋਟੇ ਬੱਚਿਆਂ ਦਾ, ਹੈ ਨਾ, ਕਿ ਤਾਂ ਕਿ ਉਹ ਤੁਹਾਡੇ ਨਾਲ ਹਰ ਗੱਲ ਕਰ ਸਕਣ। ਸੋ ਮੇਰਾ ਮਤਲਬ ਹੈ ਕਿ ਇਹ ਚੀਜ਼ਾਂ ਸਾਨੂੰ ਜਿਹੜੀਆਂ ਅਵੇਅਰਨੈਸ, ਜਿੱਦਾਂ ਤੁਸੀਂ ਕਿਹਾ, ਗੁਰੂ ਘਰਾਂ ਦੇ ਵਿੱਚ ਵੀ ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਬਾਰੇ ਸਰਜਰੀਜ਼ ਲਗਾਈਏ ਔਰ ਵਰਕਸ਼ਾਪ ਕਰੀਏ, ਜਾਂ ਹੋਰ ਵੀ ਕਮਿਊਨਿਟੀ ਦੇ ਜਿਹੜੇ ਆਪਾਂ ਪ੍ਰੋਗਰਾਮ ਕਰਦੇ ਹਾਂ ਉਹਨਾਂ ਵਿੱਚ ਇਹਨਾਂ ਚੀਜ਼ਾਂ ਬਾਰੇ ਅਵੇਅਰਨੈਸ ਲਿਆਈ ਜਾਵੇ। ਸੋ ਅਮਰ, ਤੁਸੀਂ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਤੁਸੀਂ ਵੀ ਬਹੁਤ ਬੱਚਿਆਂ ਦੇ ਨਾਲ ਕੰਮ ਕਰਦੇ ਆ, ਤੇ ਤੁਸੀਂ ਵੀ ਬਹੁਤ ਸਾਰੇ ਜਿਹੜੇ ਇਹ ਸਾਈਕੋਥੈਰੇਪੀ ਵਗੈਰਾ ਥੈਰੇਪੀ ਕਰਦੇ ਆ, ਹੋਰ ਹਰਜਿੰਦਰ ਹੁਣੀ ਵੀ ਇਸੇ ਪ੍ਰੋਫੈਸ਼ਨ 'ਚ ਹੈਗੇ। ਸੋ ਕੀ ਕਰਨਾ ਚਾਹੀਦਾ ਹੈ? ਥੈਰੇਪਿਸਟ ਕੋਲ ਜਾਣਾ ਚਾਹੀਦਾ ਆਪਾਂ ਨੂੰ ਜੇ ਸਾਨੂੰ ਪਤਾ ਲੱਗੇ ਕਿ ਕਿਸੇ ਦੇ ਨਾਲ ਇਹ ਹੈਪਨ ਹੋਇਆ, ਤੇ ਥੈਰੇਪੀ ਦੀ ਮਦਦ ਲੈਣੀ ਚਾਹੀਦੀ ਹੈ? ਹਰਜਿੰਦਰ, ਅਮਰ? ਹਾਂਜੀ, ਜਿੱਦਾਂ ਮੈਂ ਕਿਹਾ, ਜਿੱਦਾਂ ਹੁਣ ਜੇ ਕਿਸੇ ਨੂੰ ਕੋਈ ਵੀ ਲੋੜ ਆ ਬਹੁਤ ਜ਼ਿਆਦਾ, ਹੈ ਨਾ, ਆਪਾਂ ਗੂਗਲ ਦੇ ਵਿੱਚ ਪਾ ਦਈਏ ਕਿ this has happened to me, ਆਪਾਂ instantly charities ਜਿਹੜੀਆਂ ਆ ਹੈਲਪਲਾਈਨਸ ਹੁੰਦੀਆਂ ਆ, ਤੇ you can get free advice immediately. ਤੇ ਜਿੱਦਾਂ ਹਾਜ ਨੇ ਕਿਹਾ, ਜਿਹੜੀ ਸਾਖ ਆ, we must look it up, we must get the support and advice and information we need. Look, ਜਦੋਂ ਬੰਦਾ ਉੱਥੇ ਹੁੰਦਾ ਆ, ਬੱਚਾ ਹੋਵੇ ਜਾਂ ਐਡਲਟ ਹੋਵੇ, ਆਪਾਂ ਸਾਰਿਆਂ ਨੂੰ ਐਡਵਾਈਜ਼ ਨਹੀਂ ਕਰ ਸਕਦੇ ਕਿ ਤੁਸੀਂ ਆਹ ਕਰੋ ਜਾਂ ਉਹ ਕਰੋ। ਉਹਨਾਂ ਦੀ ਚੋਇਸ ਹੁੰਦੀ ਆ, ਜੇ ਉਹ ਚਾਹਵੇ ਫਿਰ ਉਹ ਬੰਦਾ ਇੱਦਾਂ ਕਰ ਸਕਦਾ ਹੈ। ਸੋ they have to have full control over what they do. Somebody else can't say this is happening to you, force them. ਜਿੱਦਾਂ ਹੁਣ ਆਪਾਂ ਤੁਸੀਂ ਪੈਰੈਂਟਿੰਗ ਦੀ ਵੀ ਗੱਲ ਕੀਤੀ ਆ, ਜੇ ਆਪਾਂ ਕਹੀਏ ਹੁਣ ਫੋਰਸ ਕਰਕੇ ਕਿਸੇ ਨੂੰ ਕੁਛ ਕਰਾਈਏ, ਉਹਨਾਂ ਨੇ ਖੁਸ਼ ਹੋ ਕੇ ਨਹੀਂ ਕਰਨਾ, and then it's not going to feel good for them either. So I think, having them to consent and them seeking support is the biggest and most powerful thing. The NHS England also is a really good website. Obviously, NHS is a very big trust in the UK. So ਇਹਦੇ ਵਿੱਚ ਬਹੁਤ ਜ਼ਿਆਦਾ programs ਹੈਗੇ ਆ, ਜਿੱਥੇ ਵੀ ਆਪਾਂ ਰਹਿੰਦੇ ਆ UK ਦੇ ਵਿੱਚ। ਆਪਣੇ ਫਾਰਮੇਸੀ ਦੇ ਕੋਲ ਵੀ ਜਾ ਸਕਦੇ ਆ ਤੁਸੀਂ, ਬਹੁਤ ਐਡਵਾਈਸ ਲੈ ਸਕਦੇ ਆ if we can't go to the GP. But immediately ਆਪਾਂ Google ਵੀ ਕਰ ਸਕਦੇ ਆ to find out your nearest SARC clinic. But I think, look, ਜਦੋਂ ਆਪਾਂ ਹੁਣ ਬੱਚੇ ਜਿਹੜੇ ਹੁੰਦੇ ਆ children's homes or foster parents or even sleepovers, safeguarding is a massive thing. ਜੇ ਆਪਾਂ safeguard ਕਰਨਾ ਬੱਚਿਆਂ ਨੂੰ, we need to know ਕਿ parents ਨੂੰ ਪਤਾ ਹੋਣਾ ਚਾਹੀਦਾ ਹੋਰ ਕੌਣ ਹੋਊਗਾ ਉਸ ਘਰ ਦੇ ਵਿੱਚ, what adults are there, what's a little bit of history on those adults. ਇਹ ਵੀ ਸਾਡੀ ਡਿਊਟੀ ਆ, ਹਨਾ, ਜਿੱਦਾਂ ਮਾਂ ਹੋਵੇ ਜਾਂ ਪਿਓ ਹੋਵੇ, ਸਾਨੂੰ ਵੀ ਥੋੜਾ ਜਿਹਾ ਇੰਟਰਸਟ ਲੈਣਾ ਪੈਂਦਾ ਆ, where is our child going, ਇਸ ਵੇਲੇ ਘਰ ਨਹੀਂ ਆਏ ਹੈਗੇ, ਠੀਕ ਹੈਗੇ ਆ? So those type of things are really important, and then allowing the child to make the decision, or the adult. Harj, how about you? Yeah, very much share those points, Hanji. So ज़्यादा करके I think in terms of therapy, ਅਜੇ ਪਹਿਲਾ ਸ਼ੌਕ ਹੁੰਦਾ ਜਦੋਂ ਇਹ ਇਨਸੀਡੈਂਟ, ਤਾਂ ਮੈਂ ਫੇਰ ਕਹੂੰਗੀ ਜਿੱਦਾਂ ਤੁਸੀਂ ਕਿਹਾ ਸਾਕ ਬਹੁਤ ਇੰਪੋਰਟੈਂਟ ਹੈਗਾ, ਕਿ ਜੋ ਵਿੰਡੋ ਜੋ 7 ਦਿਨ ਲੰਘ ਗਏ ਫਿਰ ਤੁਸੀਂ ਮਾਈਂਡ ਨਹੀਂ ਚੇਂਜ ਕਰ ਸਕਦੇ ਉਹਦੇ ਨਾਲ। ਐਂਡ I think it's important ਕਰਕੇ we need deterrence against these criminals as well. ਉਹ ਜਦੋਂ ਆਪਣਾ ਜਿਹੜਾ DNA
ਜਿਹੜੀ ਬੋਡੀ ਉੱਤੇ ਹੁੰਦਾ ਹੈ ਕ੍ਰਿਮੀਨਲ ਦਾ, ਉਹ ਬਹੁਤ ਜ਼ਰੂਰੀ। ਜੇ ਤੁਸੀਂ ਲਾਈਟ ਔਨ ਆਪਣਾ ਮਾਈਂਡ ਚੇਂਜ ਕਰ ਦਿੱਤਾ ਤਾਂ ਉਹ 7 ਦਿਨਾਂ ਦਾ ਵਿੰਡੋ ਨਿਕਲ ਗਿਆ, ਹਨਾ। ਸੋ ਬਹੁਤ ਜ਼ਰੂਰੀ ਹੈ DNA ਦੇ ਨਾਲ। ਮੈਂ ਤਾਂ ਕਹਿੰਦੀ ਸਾਰੀ DNA ਚੈੱਕ ਕਰੋ ਤਾਂ ਸਾਰਿਆਂ ਦਾ ਪਤਾ ਲੱਗੇ ਵੀ ਕਿੱਥੇ ਕਿੱਥੇ anyway. You know, because we can't do that obviously because of criminals have more civil liberties than victims, sadly. But anyway, so ਉੱਥੇ ਜਾਣਾ ਬਹੁਤ ਜ਼ਰੂਰੀ ਹੈ। But therapy wise, ਤੁਸੀਂ ਸਪੋਰਟ ਲਾਈਨਸ ਨੂੰ ਜ਼ਰੂਰ ਕੰਟੈਕਟ ਕਰ ਸਕਦੇ। ਬਟ ਜਿਹੜੀ ਮੈਂ ਅੱਗੇ ਵੀ ਆਪਾਂ ਪ੍ਰੋਗਰਾਮ ਵੀ ਬਣਾਇਆ ਸੀ, ਜਿਹੜੇ ਅਕ੍ਰੈਡਿਟਡ ਥੈਰੇਪਿਸਟ ਬਹੁਤ ਜ਼ਰੂਰੀ, ਕਰਕੇ ਇਹ ਕੰਮ ਹੈਗਾ ਇੱਦਾਂ ਵੀ ਆਪਾਂ ਵਾਪਸ ਨਹੀਂ ਕਿਸੇ ਨੂੰ ਟਰੋਮਾਟਾਈਜ਼ ਕਰਨਾ ਜਾਂ ਰੀ-ਟਰੋਮਾਟਾਈਜ਼ ਕਰਨਾ, ਕਰਕੇ ਉਹੀ ਗੱਲ। ਐਂਡ ਇੱਦਾਂ ਹੁੰਦੀ ਵੀ ਸੀ, ਪੇਪਰ ਵੀ ਲਿਖੇ ਹੋਏ ਆ ਵੀ 2-4 ਥਾਂ ਤੇ ਜਾ ਕੇ ਭਾਵੇਂ ਪੁਲਿਸ ਨੂੰ ਫਿਰ ਕੋਈ ਕਿਸੇ ਸੈਂਟਰ ਦੇ ਨਾਲ ਉਹੀ ਗੱਲ ਕਰ ਲੈਣੀ, ਫਿਰ ਗਾਂ ਤੀਜੇ ਥਾਂ ਉਹੀ ਗੱਲ ਕਰਨੀ, ਉਹਦੇ ਨਾਲ ਵਿਕਟਿਮ ਬਾਰ-ਬਾਰ ਰੀ-ਟਰੋਮਾਟਾਈਜ਼ ਹੁੰਦੇ ਹੈ ਨਾ। ਸੋ ਇਟਸ ਬੈਟਰ ਵੀ ਜਿਹੜੇ ਜ਼ਿਆਦਾ ਡੀਟੇਲਸ ਨਾ ਲਈਏ, except for the police statements if you choose to go down that route, ਹੈ ਨਾ। but proper therapist ਤੇ ਜਾ ਕੇ ਫਿਰ ਚੰਗੀ ਤਰ੍ਹਾਂ ਜਿੱਦਾਂ trauma therapy ਕਰ ਸਕਦੇ ਆ, you know, accredited therapy। ਇਹ ਤਾਂ ਬਾਰ-ਬਾਰ ਆਪਣੀ ਸਟੋਰੀ ਵੀ ਦੱਸਣੀ ਕਾਫੀ ਔਖੀ ਆ, you know, detail ਦੇ ਵਿੱਚ, and ਉਹਦੇ ਨਾਲ ਵੀ ਫਿਰ flashbacks ਹੁੰਦੇ ਆ ਜਾਂ ਹੋਰ upset ਹੁੰਦੇ ਆ ladies। and we should also make sure that we don't judge ਵੀ ਨਹੀਂ ਕਰਨਾ ਚਾਹੀਦਾ ਵੀ ਆਹ ਲੇਡੀ ਨੇ 4 ਦਿਨ ਕੰਮ ਤੋਂ ਨਹੀਂ ਆਫ ਕੀਤੇ ਸੋ ਇਹਦੇ ਨਾਲ ਹੋਇਆ ਨਹੀਂ ਹੋਣਾ, ਇੱਦਾਂ ਦੀ ਜਜਮੈਂਟਸ ਵੀ ਹੈਗੇ ਆ, you know। women are very resilient, ਕਈ ਵਾਰੀ ਉਹ they carry on, you know, they use avoidance like in trauma, they ਕੰਮ ਕਰੀ ਜਾਣਾ ਜੋ ਆਪਣੇ, you know, maybe even if they're older victims, you know, carry on looking after the children, carry on doing what they're supposed to do because they're avoiding, you know, the trauma, or ਸੋਚਣਾ ਨਹੀਂ ਚਾਹੁੰਦੇ ਉਹਦੇ ਬਾਰੇ। so I think there's a lot of myths and judgments ਜਿੱਦਾਂ wrong ਸੋਚਿਆ ਤਾਂ ਹੀ ਮੇਰਾ ਖਿਆਲ prosecution ਜਿਹੜੇ ਹੁੰਦੇ ਵੀ, ਜਿਹੜੇ ਪਹੁੰਚ ਵੀ ਜਾਂਦੇ ਕੋਰਟ ਦੇ ਵਿੱਚ, ਉਹ ਬਹੁਤ ਔਖੇ ਆ ਪ੍ਰੂਵ ਕਰਨ ਨੂੰ। Yeah, ਮੈਂ lastly ਇਹਦੇ ਵਿੱਚ ਐਡ ਕਰਨਾ ਚਾਹੁੰਦੀ ਹਾਂ, ਜਿੱਦਾਂ ਹੁਣ Harjinder ਜਾਂ Gurjinder, they're professionals, right? So you know what medication is and you know what therapy is. So ਜੇ ਕਿਸੇ ਕੋਲ ਵੀ ਕੋਈ question ਹੋਵੇ, please go to professionals who are fully qualified, who can really advise you properly. Advice doesn't need to cost money, right? So sometimes you just go and ask people that are in your neighborhood that you know you trust because they're a professional. In a private conversation you can have with your pharmacist, as well as you can look up local therapists and look for a qualified therapist on a register, so the British Association of Psychotherapists and Counsellors, for example, but we will link more websites there. Obviously the NHS website is fantastic, and I would say it's the first thing to go to. ਹਾਂਜੀ, ਥੈਂਕ ਯੂ। ਹਾਂਜੀ ਹਰਜਿੰਦਰ, ਥੈਂਕ ਯੂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ। ਜੇ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਤੇ ਅਸੀਂ ਜ਼ਰੂਰ ਮੇਰਾ ਮਤਲਬ ਕਹਿਣ ਦਾ ਕਿ ਇਹ ਜਿਹੜਾ ਟੌਪਿਕ ਹੈਗਾ ਆ ਇਹ ਬਹੁਤ ਜ਼ਿਆਦਾ ਮੇਰਾ ਖਿਆਲ ਸਮਾਂ ਮੰਗਦਾ ਹੈ, ਕਿਉਂਕਿ ਇਹ ਇੱਕ ਗੱਲ ਨਹੀਂ, ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਲੜਕਿਆਂ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਟ੍ਰੇਨਡ ਕਰਨਾ ਹੈ, ਆਪਾਂ ਉਹਨਾਂ ਨੂੰ ਵੀ ਅਵੇਅਰਨੈਸ ਲਿਆਉਣੀ ਹੈ ਕਿ ਕਦੀ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਨਾ ਲਓ। ਜਿਸ ਤਰ੍ਹਾਂ ਦੇਖੋ ਬੱਚੇ ਵੱਡੇ ਹੁੰਦੇ ਆ ਤਾਂ ਕਈ ਵਾਰੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਜਾਂਦੇ ਆ। ਸੋ ਆਪਾਂ ਮੇਰਾ ਮਤਲਬ ਹੈ ਕਿ ਅਸੀਂ ਹੋਰ ਵੀ ਇਹਦੇ ਉੱਤੇ ਟੌਪਿਕ ਦੇ ਉੱਤੇ ਗੱਲ ਕਰਾਂਗੇ, ਤਾਂ ਕਿ ਜਿਹੜੇ ਆਪਾਂ ਜਦੋਂ ਬੱਚਿਆਂ ਨੂੰ ਆਪਾਂ ਪਰਵਰਿਸ਼ ਕਰਦੇ ਹਾਂ ਉਹਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਆਪਾਂ ਸ਼ਾਮਲ ਕਰੀਏ। ਅੱਜ ਕੱਲ੍ਹ ਜਿਹੜਾ ਨਵਾਂ ਜਨਰੇਸ਼ਨ ਜਿਹੜੀ ਹੈਗੀ ਆ ਉਹਨੂੰ ਇਹ ਸਾਰੀਆਂ ਚੀਜ਼ਾਂ ਦੀ ਅਵੇਅਰਨੈਸ ਲਿਆਈਏ। ਕਮਿਊਨਿਟੀ ਨੂੰ ਵੀ ਆਪਾਂ ਰਿਕੁਐਸਟ ਕਰੂੰਗੇ ਕਿ ਜਿੱਥੇ ਵੀ ਉਹਨਾਂ ਨੇ ਗਰੁੱਪ ਚਲਾਏ ਆ ਜਾਂ ਜਿੱਥੇ ਵੀ ਉਹ ਕੋਈ ਵੀ ਗਰੁੱਪ ਹੈਗੇ ਆ ਉਹਨਾਂ ਦੇ ਵਿੱਚ ਜ਼ਰੂਰ ਜਿਹੜੇ ਪ੍ਰੋਫੈਸ਼ਨਲਸ ਹੈਗੇ ਆ ਜਾਂ ਥੈਰੇਪਿਸਟ ਹੈਗੇ ਆ ਜਾਂ ਜਿਹੜੇ ਇਹਨਾਂ ਚੀਜ਼ਾਂ ਉੱਤੇ ਕੰਮ ਕਰ ਰਹੇ ਆ ਉਹਨਾਂ ਨੂੰ ਜ਼ਰੂਰ ਲੈ ਕੇ ਆਓ ਤੇ ਉਹਨਾਂ ਨੂੰ ਤਾਂ ਕਿ ਉਹ ਤੁਹਾਡੇ ਉਹਦੇ ਵਿੱਚ ਫੰਕਸ਼ਨਸ ਦੇ ਵਿੱਚ ਆ ਕੇ ਤੇ ਉਹ ਇਹ ਦੱਸ ਸਕਣ ਇਹਨਾਂ ਚੀਜ਼ਾਂ ਬਾਰੇ ਤੇ ਤਾਂ ਕਿ ਅਵੇਅਰਨੈਸ ਲਿਆ ਸਕਣ। ਸੋ ਹਰਜਿੰਦਰ ਤੇ ਤੁਹਾਡਾ ਬਹੁਤ ਥੈਂਕ ਯੂ, ਗੁਰਜਿੰਦਰ ਦਾ ਵੀ ਬਹੁਤ ਥੈਂਕ ਯੂ ਕਿ ਉਹਨਾਂ ਨੇ ਅੱਜ ਬਹੁਤ ਜ਼ਿਆਦਾ ਆਪਣਾ ਟਾਈਮ ਕੱਢ ਕੇ ਸਾਡੇ ਨਾਲ ਇਹ ਗੱਲਬਾਤ ਕੀਤੀ ਤੇ ਅਸੀਂ ਫੇਰ ਵੀ ਤੁਹਾਨੂੰ ਲੈ ਕੇ ਆਵਾਂਗੇ, ਕਿਉਂਕਿ ਮੇਰਾ ਖਿਆਲ ਹੈ ਕਿ ਕਾਫੀ ਮੈਨੂੰ ਮੈਸੇਜ ਤੇ ਕੁਐਸਚਨ ਵੀ ਆ ਰਹੇ ਆ, ਕਾਫੀ ਜ਼ਿਆਦਾ ਲੋਕ ਹੋਰ ਵੀ ਪੁੱਛਣਾ ਚਾਹੁੰਦੇ ਆ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ, ਪਰ ਜ਼ਰੂਰ ਨੈਕਸਟ ਪ੍ਰੋਗਰਾਮ ਦੇ ਵਿੱਚ ਅਸੀਂ ਹੋਰ ਵੀ ਅਵੇਅਰਨੈਸ ਜਿਹੜੀ ਹੈ ਉਹ ਲੈ ਕੇ ਆਵਾਂਗੇ। ਸੋ ਥੈਂਕ ਯੂ ਅਮਰ, ਥੈਂਕ ਯੂ ਗੁਰਜਿੰਦਰ ਤੇ ਥੈਂਕ ਯੂ ਹਰਜਿੰਦਰ, ਤੁਹਾਡਾ ਸਾਰਿਆਂ ਦਾ